ਸਤਨਾਮ ਵਾਹਿਗੁਰੂ ਸਾਹਿਬ ਜੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾਂ ਉਹਾਂ ਸਚ ਹੋਵੈ। ਸੁਖ ਹੁਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਹੇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾ ਹੋਵੈ। ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਚੱਟੀਐ। ਤੁਦ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹੂ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੂ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੂ। ਸਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇਨਾ ਪਛੂਤਾਏ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਪਾਹੇ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇਨਾ ਪਛੂਤਾਏ। ਹਉ ਹਰ ਕੈ ਸਦ ਬਲਹਾਰਣਾ, ਜਿਤ ਸੇਵਿਆ ਸੁਖ ਪਾਹੇ। ਨਾਨਕ ਗੁਰਮੁਖ ਮਿਲ ਰਹਿ, ਹਉ ਮੈਂ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੁਭਾ ਹੋਏ ਪੌੜੀ, ਤੂੰ ਕਰਨ ਕਾਰਨ ਸਮਰਥ ਹੈ ਕਰਤੇ। ਮੈਂ ਤੁਝ ਬਿਨ ਅਵਰ ਨ ਕੋਈ, ਤੁਧ ਆਪੇ ਸਿਸਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋਹੀ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਅਰਾਧਿਆ, ਸਭ ਆਖੋ ਧੰਨ ਧੰਨ
ਧੰਨ ਗੁਰ ਸੋਈ ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰ ਸੋਈ ਸੁਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਤੀਜਾ। ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿਤ ਭਾਏ ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਅੱਜ ਇਹ ਅੰਮ੍ਰਿਤ ਵੇਲੇ ਦਾ ਪਾਵਣ ਮੁੱਖ ਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਣ ਅੰਗ 653 ਅਤੇ 54 ਅਤੇ 64 ਰਾਗ ਵਿੱਚ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ, ਉਪਦੇਸ਼ ਸਾਡੇ ਹਿਰਦਿਆਂ ਵਿੱਚ ਵੱਸ ਜਾਏ। ਸਤਨਾਮ ਸ੍ਰੀ ਵਾਹਿਗੁਰੂ ਜੀ। ਗਾਉੜੀ ਸੁਖਮਣੀ ਮਹੱਲਾ ਪੰਜਵਾਂ। ਸਲੋਕ ਇੱਕੋ ਓਅੰਕਾਰ ਸਤਿਗੁਰ ਪ੍ਰਸਾਦ ਆਦਿ ਗੁਰੇ ਨਮ ਹੈ, ਜੁਗਾਦ ਗੁਰੇ ਨਮ ਹੈ, ਸਤਿਗੁਰੇ ਨਮ ਹੈ, ਸ੍ਰੀ ਗੁਰੂ ਦੇਵੇ ਨਮ ਹੈ, ਅਸ਼ਟਪਦੀ ਸਿਮਰਉ ਸਿਮਰ ਸਿਮਰ ਸੁਖ ਪਾਵਉ, ਕਲ ਕਲੇਸ਼ ਤਨ ਮਾਈ ਮਿਟਾਵਉ, ਸਿਮਰਉ ਜਸ ਬਿਸੰਬਰਿ ਏਕੈ, ਨਾਮ ਜਪਤੇ ਅਗਣਤੇ ਅਨੇਕੈ, ਵੇਦ ਪੁਰਾਣ ਸਿਮਰ ਸੁਧਾਖਰ, ਕੀਨੇ ਰਾਮ ਨਾਮ ਕੇ ਆਖਰ, ਕਿਨਕਾ ਇੱਕ ਜਿਸ ਜੀਵ ਸਾਵੈ, ਤਾਂ ਕੀ ਮੈਂ ਮੰਗਣੀ ਨ ਆਵੈ, ਕਾਂਖੀ ਏਕੈ ਦਰਸ ਤੁਹਾਰੂ, ਨਾਨਕੀ ਉਨ ਸੰਗ ਮੋਹਿ ਉਧਾਰੂ, ਸੁਖਮਨੀ ਸੁਖੀ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ ਰਹਾ, ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੁਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰ ਹਰੈ, ਪ੍ਰਭ ਕੈ ਸਿਮਰਨ ਦੁਸ਼ਮਣ ਟਰੈ, ਪ੍ਰਭ ਸਿਮਰਤ ਕਛ ਵਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਣਦਿਨ ਜਾਗੈ, ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨ ਸੰਤਾਪੈ, ਪ੍ਰਭ ਕਾ ਸਿਮਰਨ ਸਾਧਕੈ ਸੰਗ, ਸਰਬ ਨਿਦਾਨ ਨਾਨਕ ਹਰਿ ਰੰਗ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਵਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਸ਼ਨਾਨੀ, ਪ੍ਰਭ ਕੈ ਸਿਮਰਨ ਦਰਗਾਹ ਮਾਨੀ, ਪ੍ਰਭ ਕੈ ਸਿਮਰਨ ਹੋਈ ਸੁਭਲਾ, ਪ੍ਰਭ ਕੈ ਸਿਮਰਨ ਸੁਫਲ ਫਲਾ, ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੂ ਪਾਇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਦਰੇ ਮੁੱਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੂਝੈ, ਪ੍ਰਭ ਕੈ ਸਿਮਰਨ ਸਭ ਕੀ ਸੂਝੈ, ਪ੍ਰਭ ਕੈ ਸਿਮਰਨ ਨਾਹੀ ਜਮ ਤ੍ਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਦਮਾਇ ਸਮਾਏ, ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ, ਪ੍ਰਭ ਕੋ ਸਿਮਰੈ ਸੇ ਤਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪ੍ਰਵਾਣ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਪ੍ਰਭ ਕੋ ਸਿਮਰੈ ਸੇ ਬੇ ਮੁਹਤਾਜੇ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ, ਪ੍ਰਭ ਕੋ ਸਿਮਰੈ ਸੇ ਸੁਖਵਾਸੀ, ਪ੍ਰਭ ਕੋ ਸਿਮਰੈ ਸਦਾ ਅਵਿਨਾਸੀ, ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ, ਪ੍ਰਭ ਕੋ ਸਿਮਰੈ ਸੇ ਪਰਿ ਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਦ ਬਲਹਾਰੀ, ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਸੁਖ ਵਿਹਾਵੈ, ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਰੀਤਾ, ਪ੍ਰਭ ਕੋ ਸਿਮਰੈ ਤਿਨ ਅਣਦ ਕਨੇਰੇ, ਪ੍ਰਭ ਕੋ ਸਿਮਰੈ ਵਸੈ ਹਰਨੇਰੇ, ਸੰਤ ਕਿਰਪਾ ਤੇ ਅਣਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ, ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬੂ ਨਾ ਝੂਰੇ, ਪ੍ਰਭ ਕੈ ਸਿਮਰਨ ਹਰਿ ਗੁਣ ਬਾਨੀ, ਪ੍ਰਭ ਕੈ ਸਿਮਰਨ ਸਹਿ ਸਮਾਨੀ, ਪ੍ਰਭ ਕੈ ਸਿਮਰਨ ਨੇ ਚਲੇ ਆਸਨ, ਪ੍ਰਭ ਕੈ ਸਿਮਰਨ ਕਮਲ ਵਿਗਾਸਨ, ਪ੍ਰਭ ਕੈ ਸਿਮਰਨ ਅਨਹਦ ਚੁਨ ਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ, ਸਿਮਰੈ ਸੇ ਜਨ ਜਨ ਕੋ ਪ੍ਰਮਯਾ, ਨਾਨਕ ਤਿੰਨ ਜਨ ਸਰਣੀ ਪਇਆ, ਹਰਿ ਸਿਮਰਨ ਕਰ ਭਗਤ ਪ੍ਰਗਟਾਏ,
ਹਰਿ ਸਿਮਰਨ ਲਗ ਵੇਦ ਉਪਾਏ, ਹਰਿ ਸਿਮਰਨ ਭਏ ਸਿੱਧ ਜਤੀ ਦਾਤੇ, ਹਰਿ ਸਿਮਰਨ ਨੀਚ ਚਹੁ ਕੁੰਡ ਜਾਤੇ, ਹਰਿ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰਿ ਕਰਨ ਕਰਨਾ, ਹਰਿ ਸਿਮਰਨ ਕਿਉ ਸਗਲੇ ਆਕਾਰ, ਹਰਿ ਸਿਮਰਨ ਮੈਂ ਆਪ ਨਿਰੰਕਾਰ, ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸਲੋਕ ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਅਸ਼ਟਪਦੀ ਜੈ ਮਾਤ ਪਿਤਾ ਸੁਤਮੀਤ ਨ ਭਾਈ, ਮਨੁਹਾ ਨਾਮ ਤੇਰਾ ਸੰਗ ਸਹਾਈ, ਜੈ ਮਹਾ ਭਿਆਨ ਦੂਤ ਜਮ ਦੱਲਾ, ਤੈ ਕੇਵਲ ਨਾਮ ਸੰਗ ਤੇਰਾ ਚੱਲੈ, ਜੈ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾ ਖਿਰਮਾਈ ਉਧਾਰੀ, ਅਨਕ ਪੁਨ ਹੈ ਚਰਨ ਕਰਤਨੀ ਤਰੈ, ਹਰ ਕੋ ਨਾਮ ਕੂੜ ਪਾ ਪਰ ਹਰੈ, ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਹਨੇਰੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ, ਲਾਖ ਕਰੋਰੀ ਬੰਦ ਨਾ ਪਰੈ, ਹਰ ਕਾ ਨਾਮ ਜਪਤ ਨਿਸਤਰੈ, ਅਨਕ ਮਾਇ ਰੰਗ ਤਿਖ ਨਾ ਬੁਝਾਵੈ, ਹਰ ਕਾ ਨਾਮ ਜਪਤ ਅਕਾਵੈ, ਜੇ ਮਾਰ ਗਿਉ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋ ਸੁਹੇਲਾ, ਐਸਾ ਨਾਮਨ ਸਦਾ ਧਿਆਈਐ, ਨਾਨਕ ਗੁਰਮੁਖ ਪ੍ਰੰਗਤ ਪਾਈਐ, ਛੂਟਤ ਨਹੀਂ ਕੋਟ ਲਖਵਾਹੀ, ਨਾਮ ਜਪਤੈ ਪਾਰ ਪਰਾਹੀ, ਅਨਕ ਵਿਘਨ ਜਾਇ ਆਇ ਸੰਘਾਰੈ, ਹਰ ਕਾ ਨਾਮ ਤਤਕਾਲੇ ਉਧਾਰੈ, ਅਨਕ ਜੁਣ ਜਨਮੈ ਮਰ ਜਾਮ, ਨਾਮ ਜਪਤ ਪਾਵੈ ਵਿਸਰਾਮ, ਹਉ ਮਹਿਲਾ ਮਨ ਕਬੂ ਨਾ ਧੋਵੈ, ਹਰ ਕਾ ਨਾਮ ਕੋਟ ਪਾਵ ਖੋਵੈ, ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧਕੈ ਸੰਗ, ਜੇ ਮਾਰ ਕੇ ਗਿਣ ਜਾਇ ਨਾ ਕੋਸਾ, ਹਰ ਕਾ ਨਾਮ ਆਸੰਗ ਤੋਸਾ, ਜੇ ਪੈਂਡੈ ਮੈਂ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜੀਆਰਾ, ਜਹਾਂ ਪੰਥ ਤੇਰਾ ਕੋ ਨਾ ਸਿਜਾਨੂ, ਹਰ ਕਾ ਨਾਮ ਤੈ ਨਾਲ ਪਛਾਨੂ, ਜੈ ਮਹਾ ਭਿਆਨ ਤਪਤ ਵੋ ਕਾਮ, ਤੈ ਹਰ ਕੇ ਨਾਮ ਕੀ ਤੁਮੀ ਉਪਰ ਸ਼ਾਮ, ਜਾਂ ਤਿਰਖਾ ਮਨ ਤੁਜਿਆ ਕਰਖੈ, ਤੈ ਨਾਨਕ ਹਰਿ ਹਰਿ ਅੰਮ੍ਰਿਤ ਵਰਖੈ, ਭਗਤ ਜਨਾ ਕੀ ਵਰਤ ਨਾਮ, ਸੰਤ ਜਨਾ ਕੈ ਮਨ ਵਿਸਰਾਮ, ਹਰ ਕਾ ਨਾਮ ਦਾਸ ਕੀ ਓਟ, ਹਰ ਕੈ ਨਾਮ ਦਰੇ ਜਨ ਕੋਟ, ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰਿ ਔਖਦ ਸਾਧਕ ਮਾਤ, ਹਰ ਜਨ ਕੈ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀਨੋ ਦਾਨ, ਮਨ ਤਾ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਵੇਖੈ, ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕਾ ਨਾਮ ਜਨ ਕੋ ਤ੍ਰਿਪਤ ਭੁਗਤ, ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਾ ਪਰੈ ਨ ਭੰਗ, ਹਰ ਕਾ ਨਾਮ ਜਨ ਕੀ ਵਡਿਆਈ, ਹਰ ਕਾ ਨਾਮ ਜਨ ਸੋਭਾ ਪਾਈ, ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਹੀ ਵਿਯੋਗ, ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜਾ ਹਰਿ ਹਰਿ ਦੇਵਾ, ਹਰ ਹਰਿ ਜਨ ਕੈ ਮਾਲਕ ਜੀਨਾ, ਹਰ ਤਨ ਜਨ ਕੋ ਆਪਰਾ ਦੀਨਾ, ਹਰ ਹਰਿ ਜਨ ਕੈ ਓਟ ਸਤਾਣੀ, ਹਰ ਪਰਦਾ ਜਨ ਅਵਰ ਨ ਜਾਣੀ, ਓਤ ਪੋ ਜਨ ਹਰਿ ਸਰਾਤੇ, ਸੁਨ ਸਮਾਧ ਨਾਮ ਰਸਮਾਤੇ, ਆਠ ਪੈਰ ਜਨ ਹਰਿ ਹਰਿ ਜਪੈ, ਹਰ ਕਾ ਭਗਤ ਪ੍ਰਗਨੀ ਛਪੈ, ਹਰ ਕੀ ਭਗਤ ਮੁਕਤ ਪੋ ਕਰੇ, ਨਾਨਕ ਜਨ ਸੰਕੇਤੇ ਤਰੇ, ਪਾਰ ਜਾਤੇ ਹਰਿ ਕੋ ਨਾਮ ਕਾਮ ਧੇਨ ਹਰਿ ਹਰਿ ਗੁਣ ਗਾਮ, ਸਭ ਤੇ ਉੱਤਮ ਹਰਿ ਕੀ ਕਥਾ, ਨਾਮ ਸੁਣ ਦਰ ਦੁਖ ਲੱਥਾ, ਨਾਮ ਕਿਵੇਂ ਮਾ ਸੰਤ੍ਰਿਤ ਵਸੈ, ਸੰਤ ਪ੍ਰਤਾ ਦੁਰ ਸਭ ਨਸੈ, ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਨਾਮ ਤੁਲ ਕਛ ਅਵਰ ਨ ਹੋਏ, ਨਾਨਕ ਗੁਰਮੁਖ ਨਾਮ ਪਵੈ ਜਨ ਕੋਏ। ਸਲੋਕ ਬਹੁ ਸਾਸਤਰ ਬਹੁ ਸਿਮਰਤੀ, ਵੇਖੇ ਸਰਬ ਟੰਡੋਲ, ਪੂਜਸ ਨਾਹੀ ਹਰਿ ਹਰੇ, ਨਾਨਕ ਨਾਮੇ ਅਮੋਲ। ਅਸ਼ਟਪਦੀ ਜਾਪ ਤਵ ਗਿਆਨ ਸਭ ਧਿਆਨ, ਖੜ ਸ਼ਾਸਤਰ ਸਿਮਰਤ ਵਖਿਆਣ, ਜੋਗ ਵਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮੱਦੇ ਫਿਰਿਆ, ਅਨਕ ਪ੍ਰਕਾਰ ਕੀਏ ਬੋ ਜਤਨਾ, ਪੁੰਨ ਦਾਨ ਹੋਮੇ ਬੋ ਰਤਨਾ, ਸ੍ਰੀ ਕਟਾਈ ਹੋਮੈ ਕਾ ਰਾਤੀ, ਵਰਤਨੇਮ ਕਰੈ ਬੋ ਭਾਤੀ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ, ਨੌ ਖੰਡ ਪ੍ਰਿਥਵੀ ਬਿਰਾਚਰ ਜੀਵੈ, ਮਹਾਂ ਦਾਤ ਪੀਸਰ ਥੀਵੈ, ਅਗਣ ਮਾਏ ਹੋਮਤ ਪ੍ਰਾਨ, ਕਨਕ ਹਸਵ ਹੈ ਵਰ ਭੂਮ ਦਾਨ, ਨਿਉਲੀ ਕਰਮ ਕਰੈ ਬੋ ਆਸਨ, ਜੈਨ ਮਾਰਗ ਸੰਜਮਤ ਸਾਧਨ, ਨਿਮਖ ਨਿਮਖ ਕਰ ਸੀ ਕਟਾਵੈ, ਤੋ ਪੀ ਹੁੰਵੈ ਮੈਲ ਨਾ ਜਾਵੈ, ਹਰ ਕੇ ਨਾਮ ਸੰਸਰ ਕਛ ਨਾਹੀ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ, ਮਨ ਕਾਮਨਾ ਤੀਰ ਦੇ ਛੁਟੈ, ਗਰਭ ਗੁਮਾਨਾ ਮਨ ਤੇ ਹੁਟੈ,
ਸੋਚ ਕਰੈ ਦਿਨ ਸਿਆ ਰਾਤ, ਮਨ ਕੀ ਮੈਲ ਨਾ ਤਣ ਤੇ ਜਾਤ, ਇਸ ਦੇਹੀ ਕੋ ਵੋ ਸਾਧਨਾ ਕਰੈ, ਮਨ ਤੇ ਕਉ ਨਾ ਵਿਖਿਆ ਡਰੈ, ਜਲ ਧੋਵੈ ਬੋ ਦੇਹ ਅਨੀਤ, ਸੁਧ ਕਾ ਹੋਏ ਕਾਚੀ ਭੀਤ, ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਦਰੇ ਪਤਤ ਬਹੁਮੂਚ, ਬਹੁਤ ਸਿਆਨਪ ਜਮਕਾ ਭਉ ਵਿਆਪੈ, ਅਨਕ ਜਤਨ ਕਰ ਤਿਸਨਾ ਧਰਾਪੈ, ਭੇਖ ਅਨੇਕ ਗੰਨੀ ਬੂਜੈ, ਕੋਡੂ ਪਾਦਰ ਗੈਨੀ ਸੀਜੈ, ਛੂਟ ਸੁਨਾਹੀ ਉਪਿਆਲ, ਮੋਹਿ ਵਿਆਪੇ ਮਾਇਆ ਜਾਲ, ਕਰਤੂ ਸਗਲੀ ਜਮਡਾਨੈ, ਗੋਬਿੰਦ ਭਜਨ ਤਿਲਨੀ ਮਾਨੈ, ਹਰ ਕਾ ਨਾਮ ਜਬ ਦੁਖ ਜਾਏ, ਨਾਨਕ ਬੋਲੈ ਸਹਿ ਸੁਭਾਏ, ਚਾਰ ਪਦਾਰਥ ਜੇ ਕੋ ਮੰਗੈ, ਸਾਜਨਾ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦਗਾਵੈ, ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗੇ ਹੋਮੈ ਸ਼ੋਰੈ, ਜੇ ਕੋ ਜਨਮ ਮਰਨ ਤੇ ਡਰੈ, ਸਾਜਨਾ ਕੀ ਸਰਣੀ ਪਰੈ, ਜਿਸ ਜਨ ਕੋ ਪਰਾ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ, ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਜਾਕਾ ਮਿਟਾ ਅਭਿਮਾਨ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ, ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤੁਨ ਘਟ ਘਟ ਚੀਨਾ, ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਨਾ, ਸੁਖ ਦੁਖ ਜਨ ਸਮ ਦ੍ਰਿਸ਼ਟੇਤਾ, ਨਾਨਕ ਪਾਪ ਉਨੀ ਲੇਪਾ, ਨਿਰ ਧਨ ਕੋ ਧਨ ਤੇਰੋ ਨਾਉ, ਨਿਥਾਵੇਂ ਕੋ ਨਾਉ ਤੇਰਾ ਥਾਉ, ਨਿਮਾਣੇ ਕੋ ਪਰਾ ਤੇਰੋ ਮਾਨ, ਸਗਲ ਕਟਾਕੋ ਦੇਵ ਦਾਨ, ਕਰਨ ਕਰਾਮਨ ਹਰ ਸੁਆਮੀ, ਸਗਲ ਕਟਾਕੇ ਅੰਤਰ ਜਾਮੀ, ਆਪਣੀ ਗਤਮੀ ਜਾਣੋ ਆਪੇ, ਆਪਣ ਸੰਗ ਆਪ ਪ੍ਰਵਰਾਤੇ, ਤੁਮਰੀ ਉਸਤਾ ਤੁਮ ਤੇ ਹੋਏ, ਨਾਨਕ ਕਬਰ ਨਾ ਜਾਣ ਸਕੋਏ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਾ ਨਿਰਮਲ ਕਰਮ, ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾ ਸੰਗ ਦੁਰਮਤ ਮਲ ਹਿਰਿਆ, ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ, ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਾਸੂ ਰਸਨ ਬਖਾਨੀ, ਸਗਲ ਥਾਨ ਤੇ ਉੱਤਮ ਥਾਨ, ਨਾਨਕ ਜੇ ਕਟ ਵਸੈ ਹਰ ਨਾਮ, ਸਲੋਕ ਨਿਰਗੁਣ ਆਰ ਆਨਿਆ, ਸੋ ਪ੍ਰਭ ਸਦਾ ਸਮਾਲ, ਜਿਨ ਕੀ ਆਤਿ ਸਚੀਤ ਰੱਖ, ਨਾਨਕ ਨਿਭਹੀ ਨਾਲ, ਅਸ਼ਟਪਦੀ ਰਮਈਆ ਕੇ ਗੁਣ ਚੇਤ ਪੁਰਾਨੀ, ਕਵਣ ਮੂਹ ਤੇ ਕਵਣ ਦ੍ਰਿਸ਼ਟਾਨੀ, ਜਿੰਤੂ ਸਾਹ ਸਵਾਰ ਸ਼ਿੰਗਾਰਿਆ, ਗਰਭਗਣ ਮੈਂਜਨੇ ਉਭਾਰਿਆ, ਬਾਰ ਵਿਵਸਥਾ ਤੁਜਾ ਪਿਆਰੈ ਦੂਧ, ਭਰ ਜੋ ਬਣ ਭੋਜਨ ਸੁਖ ਸੂਦ, ਬਿਰਧ ਪਿਆਉ ਪਰ ਸਾਕ ਸੈਨ, ਮੁਖ ਪਿਆਉ ਬੈਠ ਕੋ ਦੈਣ, ਇਹ ਨਿਰਗੁਣ ਗੁਣ ਕਛੂ ਨਾ ਬੂਜੈ, ਬਖਸ਼ ਲਿਓ ਤੋ ਨਾਨਕ ਸੀਜੈ, ਜੇ ਪ੍ਰਸਾਦ ਤਰੀ ਉਪਰ ਸੁਖ ਵਸੈ, ਸੁਤ ਪ੍ਰਾਤਮੀ ਦਵੰਤਾ ਸੰਗ ਹੱਸੈ, ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪੌਣ ਪਾਵ ਕਿਆ ਮੁੱਲਾ, ਜੇ ਪ੍ਰਸਾਦ ਭੋਗੈ ਸਭ ਰਸਾ, ਸਗਲ ਸਮੱਗਰੀ ਸੰਗ ਸਾਧ ਵਸਾ, ਦੀਨੇ ਹਸਤਪਾ ਕਰਨੇ ਤਰਸਨਾ, ਤਿਸੇ ਤਿਆਗ ਅਵਰ ਸੰਗਰਚਨਾ, ਐਸੇ ਦੁਖ ਮੁੜ ਅੰਧ ਵਿਆਪੇ, ਨਾਨਕ ਕਾਢ ਲਿਓ ਪ੍ਰਭ ਆਪੇ, ਆਦਿ ਅੰਤ ਜੋ ਰਾਖਣ ਹਾਰ, ਤਿਸੋਂ ਪ੍ਰੀਤ ਨਾ ਕਰੈ ਗਵਾਰ, ਜਾ ਕੀ ਸੇਵਾ ਨਵਨਿਧ ਪਾਵੈ, ਤਾਂ ਸਿਉ ਮੂੜਾ ਮੰਨਣੀ ਲਾਵੈ, ਜੋ ਠਾਕਰ ਸਾ ਸਦਾ ਹਜੂਰੇ, ਤਾਕੂ ਅੰਦਾ ਜਾਣ ਦੂਰੇ, ਜਾ ਕੀ ਟਹਿਲ ਪਾਵੈ ਦਰਗਹਿ ਮਾਣ, ਤਿਸੈ ਵਿਸਾਰੈ ਮੁਕਦੇ ਜਾਣ, ਸਦਾ ਸਦਾ ਇਹ ਭੁੱਲਣ ਹਾਰ, ਨਾਨਕ ਰਾਖਣ ਹਾਰ ਅਪਾਰ, ਰਤਨ ਤਿਆ ਕੌਡੀ ਸੰਗ ਰਚੈ, ਸਾ ਛੋਟ ਝੂਠ ਸੰਗ ਮਚੈ, ਜੋ ਛੜਨਾ ਸੋ ਅਸਤਿਰ ਕਰ ਮਾਨੈ, ਜੋ ਹੋਵਣ ਸੋ ਦੂਰ ਪੁਰਾਨੈ, ਛੋਟ ਜਾਇ ਦਿਸਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰ ਹਰੈ, ਚੰਦਨ ਦੇ ਪੋਤਾਰੈ ਧੋਏ, ਗਰ ਤਬ ਪ੍ਰੀਤ ਭਸਮ ਸੰਗ ਹੋਏ, ਅੰਧ ਕੋ ਮੈਂ ਪਤਤ ਵਿਕਰਾਲ, ਨਾਨਕ ਕਾੜ ਲਿਓ ਪ੍ਰਭ ਦਿਆਲ, ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਦ ਸੁਨਾਏ ਕਛ ਕਰੈ ਛੁਪਾਇਆ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸਵਾਨ, ਅੰਤਰ ਅਗਨ ਬਾਰ ਧਨ ਸਵਾਹਾ, ਗਲ ਪਾਤਰ ਕੈਸੇ ਤਰੈ ਅਥਾਹ, ਜਾ ਕੈ ਅੰਤਰ ਵਸੈ ਪ੍ਰਭ ਆਪ, ਨਾਨਕ ਤੇਜਨ ਸਹਿ ਸਮਾਤ, ਸੁਣਿਅੰਦਾ ਕੈਸੀ ਮਾਰਗ ਪਾਵੈ, ਕਰ ਗੈ ਲਿਹੋੜ ਨਿਭਾਵੈ, ਕਹਾ ਬੁਝਾਰਤ ਬੁਝੈ ਡੋਰਾ, ਨਿਸ਼ਕਈਐ ਤੋ ਸਮਝੈ ਭੋਰਾ, ਕਹਾ ਵਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤੋ ਪੀਸੁਰ ਭੰਗ, ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋ ਤੂ ਆਸ ਗਵਣ, ਕਰਤਾਰ ਕਰਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ, ਸੰਗ ਸਹਾਈ ਸੁਆਵੈ ਨਾ ਚੀਤ, ਜੋ ਬੈਰਾਈ ਤਾਸੂ ਪ੍ਰੀਤ, ਬਲੂਆ ਕੇ ਗ੍ਰਹਿ ਭੀਤਰ ਵਸੈ, ਅਣਦ ਕਿਲ ਮਾਇਆ ਰੰਗ ਰਸੈ, ਦ੍ਰਿਕਾ ਮਨ ਮਨਹੇ ਪ੍ਰਤੀਤ, ਕਾਲ ਨ ਆਵੈ ਮੂੜੇ ਚੀਤ,
ਬੈਰ ਬਰੂਰ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਾਂ ਲਵ ਧਰੋਹ ਆਹੂ ਜੁਗਤ ਵਿਹਾਨੇ ਕਈ ਜਨਮ ਨਾਨਕ ਰਾਖ ਲਿਓ ਆਪਣ ਕਰ ਕਰਮ ਤੂੰ ਠਾਕਰ ਤੂੰ ਪੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੂੰ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਮੈਂ ਸੂਖ ਨੇਰੇ ਕੋਈ ਨ ਜਾਣੈ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮਰਾ ਸੂਤਰ ਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਨੀ ਨਾਨਕ ਦਾਸ ਸਦਾ ਕੁਰਬਾਨੀ ਸਲੋ ਦੀਨ ਹਾਰ ਪ੍ਰਭ ਛੋੜ ਕੈ ਲਗ ਹੈ ਆਨ ਸੁਆਏ ਨਾਨਕ ਕਹੂ ਨ ਸਿਜਈ ਬਿਨ ਨਾਵੈ ਪਤ ਜਾਏ ਅਸ਼ਟਪਦੀ ਦਸ ਵਸਤੂ ਲੈ ਪਾਤਸ਼ਾਹ ਪਾਵੈ ਇੱਕ ਵਸ ਕਾਰਨ ਬੇਖੋੜ ਗਵਾਵੈ ਇੱਕ ਭੀ ਨਾ ਦੇ ਦਸ ਭੀ ਹਿਰ ਲਏ ਤੋ ਮੂੜਾ ਕਹੋ ਕਹਾ ਕਰੇ ਜਿਸ ਠਾਕਰ ਸਿਉ ਨਾਹੀ ਚਾਰਾ ਤਾਕੋ ਬੀਜਾ ਸ ਨਮਸਕਾਰ ਜਾ ਕੈ ਮਨ ਲਾਗਾ ਪ੍ਰਾ ਮਿੱਠਾ ਸਰਬ ਸੁਖ ਤਾਹੂ ਮਨ ਮੁੱਠਾ ਜਿਸ ਜਨੇ ਆਪਣਾ ਹੁਕਮ ਮਨਾਇਆ ਸਰਬ ਥੋਕ ਨਾਨਕ ਤਿਨ ਪਾਇਆ ਗਣਤ ਸ਼ਾਹ ਆਪਣੀ ਦੇ ਰਾਸ ਖਾਤ ਪੀਤ ਵਰਤਾ ਨੰਦ ਉਲਾਸ ਆਪਣੀ ਮਾਨ ਕਸ਼ਬਾਰ ਸਾਹੂ ਲੇ ਅਗਿਆਨੀ ਮਨ ਰੋਸ ਕਰੇ ਆਪਣੀ ਪ੍ਰਤੀਤ ਆਪ ਹੀ ਖੋਵੈ ਬੌਰਸ ਕਾ ਵਿਸ਼ਵਾਸ ਨਾ ਹੋਵੈ ਜਿਸ ਕੀ ਬਸਤ ਸਿ ਆਗਿਆ ਰਾਖੈ ਬਾਕੀ ਆਗਿਆ ਮਾਨੈ ਮਾਥੈ ਉਸ ਤੇ ਚੌਗਣ ਕਰੈ ਨਿਹਾਲ ਨਾਨਕ ਸਾਹਿਬ ਸਦਾ ਦਿਆਲ ਅਨਕ ਭਾਤ ਮਾਇਆ ਕੇ ਹੇਤ ਸਰਪਰ ਹੋਵਤ ਜਾਣੇ ਅਨੇਤ ਬ੍ਰਿਕੀ ਛਾਇਆ ਸਿਵ ਰੰਗ ਲਾਵੈ ਉਹ ਬਿਨ ਸਹਿ ਉਹ ਮਨ ਪਛਤਾਵੈ ਜੋ ਦੀਸੈ ਸੋ ਚਾਲਣ ਹਾਰ ਲਪਟਰੇ ਉਤੈ ਅੰਧੇ ਅੰਧਾਰ ਬਟਾਉ ਸਿਉ ਜੋ ਲਾਵੈ ਨੇਹੇ ਤਾਕੋ ਹੱਥ ਨ ਆਵੈ ਕੇ ਮਨ ਹਰ ਕੇ ਨਾਮ ਕੀ ਪ੍ਰੀ ਸੁਖਦਾਈ ਕਰ ਕਿਰਪਾ ਨਾਨਕ ਆਪ ਲੈ ਲਾਈ ਮਿੱਥਿਆ ਧਨ ਧਨ ਕੁਟੰਬ ਸਵਾਇਆ ਮਿੱਥਿਆ ਹੁੰਮੈ ਮਮਤਾ ਮਾਇਆ ਮਿੱਥਿਆ ਰਾਜ ਉਬਣ ਧਨ ਮਾਲ ਮਿੱਥਿਆ ਕਾਮ ਕ੍ਰੋਧ ਵਿਕਰਾਲ ਮਿੱਥਿਆ ਰਾਥੇ ਅਸਤੀ ਅਸ ਵਸਤਰਾ ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ ਮਿੱਥਿਆ ਤ੍ਰੋ ਮੋ ਅਭਿਮਾਨ ਮਿੱਥਿਆ ਸੁਪਰ ਕਰਤ ਗੁਮਾਨ ਅਸਤ੍ਰ ਭਗਤ ਸਾਧਕੀ ਸਰਨ ਨਾਨਕ ਜਪਦਾ ਜੀਵੈ ਹਰ ਕੇ ਚਰਨ ਮਿੱਥਿਆ ਸ਼ਰਵਣ ਪਰ ਨਿੰਦਾ ਸੁਣ ਹੈ ਮਿੱਥਿਆ ਅਸਤਪਾਦਰ ਕੋ ਹਿਰ ਹੈ ਮਿੱਥਿਆ ਨੇਤਰ ਪੇਖਤ ਪਰ ਤਿਰਿਆ ਰੂਪਾਦ ਮਿੱਥਿਆ ਰਸਨਾ ਭੋਜਨ ਅਨ ਸਵਾਦ ਮਿੱਥਿਆ ਚਰਨ ਪਰ ਵਿਕਾਰ ਕੋ ਧਾਮ ਹੈ ਮਿੱਥਿਆ ਮਨ ਪਰ ਲੋਭ ਲੁਭਾਵ ਹੈ ਮਿੱਥਿਆ ਤਨਨੀ ਪਰ ਉਪਕਾਰ ਆ ਮਿੱਥਿਆ ਵਾਸਲੇਦ ਵਿਕਾਰ ਆ ਬਿਨ ਬੁਜੇ ਮਿੱਥਿਆ ਸ ਭਏ ਸਫਲ ਦੇ ਨਾਨਕ ਹਰ ਹਰ ਨਾਮ ਲਏ ਬਿਰਥੀ ਸਾਖਤ ਕੀ ਆਰ ਜਾ ਸਾਜ ਬਿਨਾ ਕਹਿ ਹੋਵੇ ਸੂਚਾ ਬਿਰਥਾ ਨਾਮ ਬਿਨਾ ਤਨਿਅੰਦ ਮੁਖਿਆਵ ਤਾਂ ਕਹਿ ਦੁਰਗੰਧ ਬਿਨ ਸੁਣ ਦੇ ਰਹਿਣ ਬਿਰਥਾ ਵਿਹਾਈ ਮੇਘ ਬਿਨਾ ਜਿਉ ਖੇਤੀ ਜਾਏ ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ ਜੋ ਕਿਰਪਨ ਕੇ ਨਿਰਾਰਥ ਦਾਮ ਧਨ ਧਨ ਤੀਜਨ ਜੇਕਰ ਵਸਿਓ ਰਨਾਉ ਨਾਨਕ ਤਾ ਕੈ ਬਲ ਬਲ ਜਾਉ ਰਹਿਤ ਅਵਰ ਕਾ ਸ਼ਬਦ ਕਮਾਵਤ ਮਨੀ ਪ੍ਰੀਤ ਮੁਖੋਂ ਗਣ ਲਾਵਤ ਜਾਨਣ ਹਾਰ ਪ੍ਰਭੂ ਪਰਭੀਨ ਬਾਰ ਭੇਖ ਨਾ ਕਾਹੂ ਭੀਨ ਅਵਰ ਉਪਦੇਸੈ ਆਪਣਾ ਕਰੈ ਆਵਤ ਜਾਵਤ ਜਨਮੈ ਮਰੈ ਜਿਸ ਕੈ ਅੰਤਰ ਵਸੈ ਨਿਰੰਕਾਰ ਤਿਸ ਕੀ ਸਿੱਖ ਤਰੈ ਸੰਸਾਰ ਜੋ ਤੂੰ ਭਾਨੇ ਦਿਨ ਪਰਾ ਜਾਤਾ ਨਾਨਕ ਉਨਜਾ ਚਰਨ ਪਰਾਤਾ ਕਰੂੰ ਬੇਨਤੀ ਪਾਰ ਬ੍ਰਹਮ ਸਭ ਜਾਣੈ ਆਪਣਾ ਕੀ ਆਪ ਹੈ ਮਾਨੈ ਆਪ ਹੈ ਆਪ ਕਰਤ ਨਵੇਰਾ ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ ਉਪਾਵ ਸਿਆਨ ਸਗਲ ਤੇ ਰਹਿਤ ਸਭ ਕੀ ਜਾਣੈ ਆਤਮ ਕੀ ਰਹਿਤ ਜਿਸ ਭਾਵੈ ਤਿਸ ਲੈ ਲੜਲਾਏ ਥਾਣ ਥਰੰਤ ਰਿਹਾ ਸਮਾਏ ਸੋ ਸੇਵਕ ਜਿਸ ਕਿਰਪਾ ਕਰੀ ਨਿਮਖ ਨਿਮਖ ਜਪ ਨਾਨਕ ਹਰੀ ਸਲੋ ਕਾਮ ਕ੍ਰੋਧ ਅਰ ਲੋਭ ਮੋ ਬਿਨਸ ਜਾਏ ਹਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰੂਦੇਵ ਅਸ਼ਟਪਦੀ ਜੇ ਪ੍ਰਸਾਸ਼ਤ ਹੀ ਅੰਮ੍ਰਿਤ ਖਾਏ ਤਿਸ ਠਾਕਰ ਕੋ ਰਖ ਮਨਮਾਏ ਜੇ ਪ੍ਰਸਾਦ ਸੁਗੰਧ ਤਾਂ ਲਾਵੈ ਤਿਸ ਕੋ ਸਿਮਰਤ ਪਰੰਗਤ ਪਾਵੈ ਜੇ ਪ੍ਰਸਾਦ ਸੈ ਸੁਖ ਮੰਦਰ ਤਿਸੇ ਇਤਿਹਾਸ ਸਦਾ ਮਨ ਅੰਦਰ ਜੇ ਪ੍ਰਸਾਦ ਸੁਖ ਸੈ ਜੇ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ ਆਠ ਪੈਰ ਸਿਮਰੋ ਤਿਸ ਰਸਨਾ ਜੇ ਪ੍ਰਸਾਦ ਰੰਗ ਰਸ ਭੋਗ ਨਾਨਕ ਸਦਾ ਧਿਆਈਐ ਧਿਆਵਣ ਜੋ ਜੇ ਪ੍ਰਸਾਦ ਪਾਠ ਪਟੰਬਰ ਹਟਾਵੈ ਤਿਸੇ ਤਿਆਗਤ ਅਵਰ ਲੁਭਾਵੈ ਜੇ ਪ੍ਰਸਾਦ ਸੁਖ ਸੇ ਸੋਈ ਜੈ
मन आठ पैर ताका जस गा बीजै जे प्रसाद तू सबको मानै मुक्ता को जस रसन बखानै जे प्रसाद रहता धर्म मन सदा त्याय केवल पार ब्रह्म प्रभु जी जो दरगै मन पावै नानक पासे ती कर जावै जे प्रसाद अरो कंचन देही लिवलाऊ तिस राम स्नेही जे प्रसाद रौला रहत मन सुख पावै हर हर जस कहत जे प्रसाद रे सगल छिद्र ठाके मन सरणी पर ठाकुर प्रताकै जे प्रसाद जो को न पहुँचै मन साथ साथ सिमर प्रभु उच्चे जे प्रसाद पाई दुर्लभ दे नानक ताकी भगत करे जे प्रसाद भूखण पहरी जाय मन ति स्मृत क्यों आलस की जाय जे प्रसाद अस व्यस्त सवारी मन तिस प्राको कबुना विसारी जे प्रसाद भाग मिनक धना राग प्रभु प्राप नहीं मना जिन तेरी मन बणत बनाई उठत बैठ सा तिस त्याई तिसे त्याय जे के लखै ईहा ऊहा नानक ते रखै जे प्रसाद करे पुन बरदान मन आठ पैर कर दिस का ध्यान जे प्रसाद तू चार विहारी तिस प्राको सा सा चितारी जे प्रसाद तेरा सुंदर रूप सुप्रा सिमर सदा अनूप जे प्रसाद तेरी निकी जात सुप्रा सिमर सदा दिन रात जे प्रसाद तेरी पत रहै गुर प्रसाद नानक जस कहै जे प्रसाद सुने करनाद जे प्रसाद पेखै बिस्माद जे प्रसाद बोले अमृत रसना जे प्रसाद सुख सहजे वसना जे प्रसाद हस्त कर चलै जे प्रसाद संपूर्ण फलै जे प्रसाद परंगत पावै जे प्रसाद सुख सहज समावै ऐसा प्रभु त्याग बरकत लग हो गुरु प्रसाद नानक मन जग हो जे प्रसाद तू प्रगट संसार तिस पाको मूला मनो विसार जे प्रसाद तेरा प्रताप रे मन मुड़ तू ताको जाप जे प्रसाद तेरे कार्य पूरे तिसे जान मन सदा हजूरे जे प्रसाद तू पावै साच रे मन मेरे तू ता शिवराज जे प्रसाद सब की गत होए नानक जाप जपै जप सोए आप जपाए जपै सो नाउ आप गवाए सो हर गुण गाओ प्रभु कृपा ते होए प्रगास प्रभु दया ते कौन विगास प्रसु प्रसन्न बसै मन सोए प्रभु दया ते मद उत्तम होए सर्व निदान प्रा तेरी माया आपो कछु न किन हूं लया जित जित लावो तित लगै हर नाथ नानक इनकै कछु नाथ सलोक अगम अगाध पाद ब्रह्म सोए जो जो कह सुमुखता हो सुन मीता नानक बिनवंता साध जना की चरज कथा अष्टपदी साध कै संग मुख उज्जल होत सा संग मल सगली खोत सा कै संग मिटै अभिमान सा कै संग प्रगटै सो ज्ञान सा कै संग बुझै प्रभ नेरा सा संग सब होत नबेरा सा कै संग पाए नाम रतन सा कै संग एक ऊपर जतन सा की महिमा वरनै कौन प्राणी नानक सा की शोभा प्रमाई समानी सा कै संगे गोचर मिलै सा कै संग सदा प्रफुल्लै सा कै संग आवै बस पंचा सा संग अमृत रस पुंचा सा संग होय सब की रहिन सा कै संग मनोहर बैन साध कै संग नकत हूं धावै सा संग स्थित मन पावै सा कै संग माया ते भिन्न सा संग नानक प्रसु प्रसन्न सा संग दुश्मन समीत साधु कै संग महापनीत सा संग किस्यों ने बैर सा कै संग ना बीगा पैर साध कै संग नाही को मंदा सा संग जाने परमानंदा सा कै संग नाही हो ताप सा कै संग तजै सब आप आपे जानै साध बढ़ाई नानक साध प्रभु बने आई सा कै संग ना कब हूं तावै सा कै संग सदा सुख पावै सा संग बसते गोचर लै है साधु कै संग अजर सह है सा कै संग बसै थनी उच्चै साधु कै संग महल पहुँचै सा कै संग दृढ़ सब धर्म सा कै संग केवल पार ब्रह्म सा कै संग पाई नाम निधान नानक साधु कै कुरबान सा कै संग सब कुले उधार है सा संग साजन मीत कुटम निस्तार है साधु कै संग सो धन पावै जिस धन ते सब को वरसावै सा संग धर्म राय करे सेवा सा कै संग सुबा सुर देवा साधु कै संग पाप लायन सा संग अमृत गुण गायन साध कै संग सर्व थान गम नानक सा कै संग सफल जनम सा कै संग नहीं किस काल दर्शन भेट दोत निहाल
साक संग कलोखत हराय साक संग नरक पर हराय साक संग इहा उहा सुहेला सा संग विश्रत हर मिला जो इच्छा सोई फल पावै साक संग न विरथा जावै पार ब्रह्म सादरे दिवसै नानक उदरै सा सुन रसै साक संग सुनो हर नाउ सा संग हर के गुण गाऊ साक संग न मनते विसरै सा संग सरपर निस्तरै सा कै संग लगै प्रमीठा साधु कै संग कटका डीठा सा संग भय आज्ञाकारी सा संगत भई हमारी सा कै संग मिटे सब रोग नानक सा भेटे संजोग सा की महिमा वेदना जानै जेता सुना देता बखियानै साध की उपमा ते गुण ते दूर सा की उपमा रही भरपूर सा की शोभा का नाही अंत सा की शोभा सदा बेअंत साध की शोभा उचते उची सा की शोभा मुझते मुची साध की शोभा साध बन आई नानक साध प्रभु भेद न पाई सलोक मन साचा मुख साचा सोए अवर न पेखै एकस बिन कोई नानक ये लक्षण ब्रह्म ज्ञानी होए अष्टपदी ब्रह्म ज्ञानी सदा निर्लेप जैसे जल में कमल अलेप ब्रह्म ज्ञानी सदा निर्दोख जैसे सूर सर्व को सोख ब्रह्म ज्ञानी कै दृश्य समान जैसे राज रंग को लागे तुल पवान ब्रह्म ज्ञानी कै धीरज एक जो बसुदा को खुदा को चंदन लेप ब्रह्म ज्ञानी कै है गुनाह नानक जो पाव का सह सुपाओ ब्रह्म ज्ञानी निर्मल ते निर्मला जैसे मैला लागे जला ब्रह्म ज्ञानी कै मन होय प्रगास जैसे धरि उपर आकाश ब्रह्म ज्ञानी कै मित्र सत्र समान ब्रह्म ज्ञानी कै नाही अभिमान ब्रह्म ज्ञानी उचते उचा मने अपना है सब दे नीचा ब्रह्म ज्ञानी से जन भय नानक जिन प्रयाप करे ब्रह्म ज्ञानी सकल की रीना आत्म रस ब्रह्म ज्ञानी चीना ब्रह्म ज्ञानी की सब उपरमया ब्रह्म ज्ञानी ते कछ बुरा न भया ब्रह्म ज्ञानी सदा समदर्शी ब्रह्म ज्ञानी की दृष्ट अमृत वर्षी ब्रह्म ज्ञानी बंधन ते मुक्ता ब्रह्म ज्ञानी की निर्मल जुगता ब्रह्म ज्ञानी का भोजन ज्ञान नानक ब्रह्म ज्ञानी का ब्रह्म ध्यान ब्रह्म ज्ञानी की उपरयास ब्रह्म ज्ञानी का नहीं विनाश ब्रह्म ज्ञानी का गरीबी समाह ब्रह्म ज्ञानी परोपकारी माह ब्रह्म ज्ञानी का नाही धंधा ब्रह्म ज्ञानी ले तावत बंदा ब्रह्म ज्ञानी कै होय सुफला ब्रह्म ज्ञानी सुफल फला ब्रह्म ज्ञानी संग सगले उदार नानक ब्रह्म ज्ञानी जपै सगल संसार ब्रह्म ज्ञानी कै एक रंग ब्रह्म ज्ञानी कै बसै प्रसंग ब्रह्म ज्ञानी कै नाम आधार ब्रह्म ज्ञानी कै नाम परवार ब्रह्म ज्ञानी सदा सद जागत ब्रह्म ज्ञानी अहंग बुद्ध त्यागत ब्रह्म ज्ञानी कै मन परमानंद ब्रह्म ज्ञानी कै कर सदानंद ब्रह्म ज्ञानी सुख सहज निवास नानक ब्रह्म ज्ञानी का नहीं विनाश ब्रह्म ज्ञानी ब्रह्म का वेता ब्रह्म ज्ञानी एक संग हेता ब्रह्म ज्ञानी कै होय अचिंत ब्रह्म ज्ञानी का निर्मल मंत ब्रह्म ज्ञानी सकरै प्रव्याप ब्रह्म ज्ञानी का बड़ प्रताप ब्रह्म ज्ञानी का दृष्पट भागी पाइय ब्रह्म ज्ञानी को बल बल जाइय ब्रह्म ज्ञानी को खोजे महेश्वर नानक ब्रह्म ज्ञानी आ परमेश्वर ब्रह्म ज्ञानी की कीमत नाहे ब्रह्म ज्ञानी का सकल मन माहे ब्रह्म ज्ञानी का कौन जाने भेद ब्रह्म ज्ञानी को सदा देश ब्रह्म ज्ञानी का कथिया न जाए अदाखर ब्रह्म ज्ञानी सर्व का ठाकुर ब्रह्म ज्ञानी कीमत कौन बखाना ब्रह्म ज्ञानी की गत ब्रह्म ज्ञानी जानै ब्रह्म ज्ञानी का अंत न पार नानक ब्रह्म ज्ञानी को सदा नमस्कार ब्रह्म ज्ञानी सब सृष्टि का कर्ता ब्रह्म ज्ञानी सा जीवन निमरता ब्रह्म ज्ञानी मुक्त जुगत जी का दाता ब्रह्म ज्ञानी पूर्ण पुरुष विधाता ब्रह्म ज्ञानी नाथ का नाथ ब्रह्म ज्ञानी का सभी ऊपर हाथ ब्रह्म ज्ञानी का सगले आकार ब्रह्म ज्ञानी आप निरंकार ब्रह्म ज्ञानी की शोभा ब्रह्म ज्ञानी बनी नानक ब्रह्म ज्ञानी सर्व का धनी सलोक
उतारा जो अंतर नाम, सर्व में पेख भगवान। निमख निमख ठाकुर नमस्कार, नानक यो परस सगल निस्तार। अष्टपदी मिथ्या नाही रसना परस, मन में प्रीत निरंजन दर्श। परतै उपना पेखै नेत्र, साकी डल संत संग हेत। करना सुना काहू की निंदा, सब ते जाने आपस को मंदा। गुरु प्रसाद विख्या पर हराय, मन की वासना मन ते टराय। इंद्री जित पंच दोख ते रहत, नानक कोट मदे को ऐसा परस। वैष्णो सोजी सुपर सो प्रसन्न, विष्णु की माया ते होय पिन। कर्म करत हो वैने कर्म, तिस वैष्णो का निर्मल धर्म। काहू फल की इच्छा नी बाचै, केवल भगत कीर्तन संगराचै। मन तनयंतर सिमरन गोपाल, सभी ऊपर होवत कृपाल। आप दृढ़ावरा नाम जपावै, नानक वैष्णो परंगत पावै। भगवती भगवंत भगत का रंग, सगल त्यागै दुष्ट का संग। मन ते विनसै सगला भरम, कर पूजा सगल पार ब्रह्म। साध संग पापा मल खोवै, तिस भगवती की मद उत्तम होवै। भगवंत की टहल करै नित नीत, मन तन अर्पै विसन परीत। हर के चरण हृदय बसावै, नानक ऐसा भगवती भगवंत को पावै। सो पंडित जो मन प्रबुद्धै, राम नाम आत्मै शुद्धै। राम नाम सारस पीवै, उस पंडित कैवदे जग जीवै। हर की कथा हृदय बसावै, सो पंडित फिर जून न आवै। वेद पुराण सिमरत बुझै मूल, सुख में जाने अस्थूल। चौवरना को दे उपदेश, नानक उस पंडित को सदा देश। बीज मंत्र सब को ज्ञान, चौवरना में जपै को नाम। जो जो जपै तिसकी गत होए, सात संग पावै जन कोय। कर कृपा अंतर उतारै, पस प्रेत मुग्ध पाथर को तारै। सर्व रोग का उखद नाम, कल्याण मंगल गुण गाम। काहु जुगत किता न पाइया धर्म, नानक तिस मिला जिस लिख्या तुर कर्म। इसका मन पार ब्रह्म का निवास, तिसका नाम सत राम दास। आत्म राम तिस नदरी आया, दास दसंतन पाए तिन पाया। सदा निकट निकट हर जान, सौदा दुर्गे प्रवान। अपने दास को कृपा कर रहे, तिस दास को ससो जी पर। सगल संग आत्म दास, ऐसी जुगत नानक राम दास। प्रकी आज्ञा आत्म ही तावै, जीवन मुग सो कहावै। तैसा हरक तैसा सोग, सदानंद नहीं वियोग। तैसा स्वर्ण तैसी सुमाटी, तैसा मृत तैसी विखाटी। तैसा मान तैसा विमान, तैसा रंग तैसा रजान। जो वरताए साई जुगत, नानक को पुर कहिया जीवन मुक्त। पावन के सगले ठाओ, जित जित का रखै तैसा तिन नाओ। आपे करण करावन जो, प्रभावै सोई फन हो। पसरे आप अंतरंग, लखन जाए पार ब्रह्म के रंग। जैसी मत दे तैसा प्रगास, पार ब्रह्म करता विना। सदा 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 दयाल, सिमर सिमर नानक भए निहाल। सलोक पुस्तक पर अनेक जन, अंत न पारावार। नानक रचना प्राव रची, बहुविध अनेक प्रकार। अष्टपदी कई कोट होए पुजारी, कई कोट आचार व्यवहारी। कई कोट पै तीर्थ वासी, कई कोट बान पर मह उदासी। कई कोट वेद के स्रोते, कई कोट तपीसर होते। कई कोट आत्म त्यान तारहे, कई कोट कविता विचार। कई कोट नाम तन नाम त्यावै, नानक करते का अंत न पावै। कई कोट भय अभिमानी, कई कोट अंध अज्ञानी। कई कोट कृपन कठोर, कई कोट आपेगो आत्म निकोर। कई कोट पर दर्व को हेरै, कई कोट पर दुख न करहै। कई कोट माया श्रमाहे, कई कोट परदेश प्रमाए। जित जित लाभ तित तित लगना, नानक करते की जाने करता रचना। कई कोट सिद्ध जति जोगी, कई कोट राजे रस भोगी। कई कोट पंखी सर्प उपाए, कई कोट पाथर बिरख निप जाए। कई कोट पौन पानी बैसंतर, कई कोट देश भू मंडल। कई कोट ससियार सूर नखेतर, कई कोट देव दानव इंद्र सिर शतर। सगल समग्री अपने सूर तारै, नानक जिस जिस पावै तेस तेस निस्तारै।
ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪ੍ਰਾਣ ਸਿਮਰਤ ਅਰ ਸਾਸਤ, ਕਈ ਕੋਟ ਕੀਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ, ਕਈ ਕੋਟ ਕੀਏ ਚਿਰ ਜੀਵੈ, ਕਈ ਕੋਟ ਗਿਰੀਮੇਰ ਸੁਵਰਨ ਥੀਵੈ, ਕਈ ਕੋਟ ਜਾ ਕੰਜਰ ਪਚਾਸ, ਕਈ ਕੋਟ ਭੂਤ ਪ੍ਰੇ ਸੂਕਰ ਮਿਰਗਾਚ, ਸਭ ਤੇ ਨੇੜੇ ਸਭ ਤੇ ਦੂਰ, ਨਾਨਕ ਆਪ ਲਿਵਤ ਰਹਿਆ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕੋਟ ਜਨਮ ਜੀਵੈ ਮਰ ਹੈ, ਕਈ ਕੋਟ ਬਹੁਜੋ ਨੀ ਫਿਰੈ, ਕਈ ਕੋਟ ਬੈਠਤੀ ਖਾਹੇ, ਕਈ ਕੋਟ ਕਾਲੇ ਥਕ ਪਾਏ, ਕਈ ਕੋਟ ਕੀ ਹਨਵੰਤ, ਕਈ ਕੋਟ ਮੈਂ ਚਿੰਤ, ਜੈ ਜੈ ਭਾਣਾ ਤੈ ਤੈ ਰਾਖੇ, ਨਾਨਕ ਸਭ ਕਿਛ ਪ੍ਰਭ ਕੇ ਹਾਥੇ, ਕਈ ਕੋਟ ਭੈ ਬੈ ਰਾਗੀ, ਰਾਮ ਨਾਮ ਸੰਗ ਤੇ ਲਿਵ ਲਾਗੀ। ਕਈ ਕੋਟ ਪ੍ਰਭ ਕੋ ਖੋਜੰਤੇ, ਆਤਮ ਪਾਰ ਬ੍ਰਹਮ ਲਹੰਤੇ, ਕਈ ਕੋਟ ਦਰਸ਼ਨ ਪ੍ਰਾਪਿਆਸ, ਤਿਨ ਕੋ ਮਿਲਿਓ ਪ੍ਰਭ ਅਬਨਾਸ, ਕਈ ਕੋਟ ਮੰਗੇ ਸਤਸੰਗ, ਪਾਰ ਬ੍ਰਹਮ ਤੇ ਲਾਗਾ ਰੰਗ, ਜਿਨ ਕੋ ਆ ਸੁਪ੍ਰਸੰਨ, ਨਾਨਕ ਤੇ ਜਨ ਸਦਾ ਧਨ ਧਨ, ਕਈ ਕੋਟ ਖਾਣੀ ਰਖੰਡ, ਕਈ ਕੋਟ ਆਕਾਸ਼ ਬ੍ਰਹਿਮੰਡ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਤਾਰ, ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਇੱਕ ਇੱਕ ਓਂਕਾਰ, ਕਈ ਕੋਟ ਕਿਨ ਬਪਾਤ, ਪ੍ਰਾਪਤੀ ਹੋਏ ਕਮੈ ਸਮਾਤ, ਤਾਂ ਕਾਂਤ ਨ ਜਾਣੇ ਕੋਏ ਆਪੇ ਆਪ ਨਾਨਕ ਪ੍ਰਸੋਏ, ਕਈ ਕੋਟ ਪਾਰ ਬ੍ਰਹਮ ਕੇ ਦਾਸ, ਤਿੰਨ ਹੋਵਤ ਆਤਮ ਪ੍ਰਗਾਸ, ਕਈ ਕੋਟ ਤਤ ਕੇ ਬੇਤੇ ਸਦਾ ਨਿਹਾਰੇ ਕੋ ਨੇਤਰੇ, ਕਈ ਕੋਟ ਨਾਮ ਰਸ ਪੀਵੈ, ਅਮਰ ਭੈ ਸਾ ਸਦ ਹੀ ਜੀਵੈ, ਕਈ ਕੋਟ ਨਾਮ ਗੁਣ ਗਾਵੈ, ਆਤਮ ਰਸ ਸਹਿ ਸਮਾਵੇ, ਆਪਣੇ ਜਨ ਕੋ ਸਾ ਸਾ ਸਮਾਰੇ, ਨਾਨਕ ਕੋਈ ਪਰਮੇਸ਼ਰ ਕੇ ਪਿਆਰੇ, ਸਲੋਕ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ, ਨਾਨਕ ਤਿਸ ਬਲ ਹਰਣ ਜਲ ਥਲ ਮਹੀ ਅਲ ਸੋਈ। ਅਸ਼ਟਪਦੀ ਕਰਨ ਕਰਾਵਣ ਕਰਨ ਜੋਗ, ਜੋ ਦਿਸ ਭਾਵ ਆਏ ਸੋਈ ਹੋਗ, ਖਿਨ ਮੈਂ ਥਾ ਪਿਓ ਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾ ਵਾਰਾ, ਹੁਕਮੈ ਧਾਰ ਯਾ ਧਾਰ ਰਹਾਵੈ, ਹੁਕਮੈ ਉਪਜੈ ਹੁਕਮ ਸਮਾਵੈ, ਹੁਕਮੈ ਊਚ ਨੀਚ ਵਿਵਹਾਰ, ਹੁਕਮੈ ਅਨਕ ਰੰਗ ਪ੍ਰਕਾਰ, ਕਰ ਕਰ ਦੇਖੈ ਆਪਣੀ ਵਡਿਆਈ, ਨਾਨਕ ਸਮੈ ਰਹਿ ਸਮਾਈ, ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਪਾਵੈ ਤਾਂ ਪਾਥਰ ਉਤਰਾਵੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਪਾਵੈ ਤਾਂ ਰਗੁਣ ਭਾਖੈ, ਪ੍ਰਭ ਪਾਵੈ ਤਾਂ ਪਤ ਤੇ ਉਧਾਰੇ, ਆਪ ਕਰੇ ਆਪਣ ਵਿਚਾਰੇ, ਦੋਵਾਂ ਸਿਰਿਆਂ ਕਾ ਸੁਵਾਮੀ, ਖੇਲੇ ਮਿਕਸੀ ਅੰਤਰ ਜਾਮੀ, ਜੋ ਪਾਵੈ ਸੋ ਕਰ ਕਰਾਵੈ, ਨਾਮ ਦ੍ਰਿਸ਼ਟੀ ਅਵਰਨ ਆਵੈ, ਕਹ ਮਾਨੁਖ ਤੇ ਕਿਆ ਹੋਇਆ ਵੈ, ਜੋ ਤਿਸ ਭਾਵ ਹੈ ਸੋਈ ਕਰਾਵੈ, ਇਸ ਕਿਆ ਤੋਇ ਤਾਂ ਸਭ ਕੁਛ ਲੈ, ਜੋ ਤਿਸ ਭਾਵ ਹੈ ਸੋਈ ਕਰੇ ਅਨਜਾਨਤ, ਵਿਖਿਆ ਮੈਂ ਰਚੇ ਜੇ ਜਾਣਤ ਆਪਣਾ ਬਚੈ, ਪਰਮੇ ਪੂਲਾ ਦਾ ਦਸਤਾ ਵੈ, ਨਿਮਕ ਮੈਂ ਚਾਰ ਕੁੰਡ ਫਿਰਿਆ ਵੈ, ਕਰ ਕਿਰਪਾ ਜਿਸ ਆਪਣੀ ਭਗਤ ਦੇ, ਨਾਨਕ ਤੇ ਜਨਾ ਮਿਲੈ, ਖਿਨ ਮੈਂ ਨੀਚ ਕੀਟ ਕਉ ਰਾਜ, ਪਾਰ ਬ੍ਰਹਮ ਗਰੀਬ ਨਿਵਾਜ, ਜਾਂ ਕਾ ਦ੍ਰਿਸ਼ ਕਛੂ ਨ ਆਵੈ, ਤਿਸ ਤਤਕਾਲ ਦੈ ਦਿਸ ਪ੍ਰਟਾਵੈ, ਜਾਂ ਕੋ ਆਪਣੀ ਕਰੈ ਬਖਸ਼ੀਸ਼, ਤਾਂ ਕਾਲੇ ਖਾਨਾ ਗਨੇ ਜਗਦੀਸ਼, ਜੀਓ ਪਿੰਡ ਸਾਹ ਦਿਸ ਕੀ ਰਾਸ, ਕੜਕੜ ਪੂਰਨ ਬ੍ਰਹਮ ਪ੍ਰਗਾਸ, ਆਪਣੀ ਬੰਦੇ ਆਮ ਬਨਾਈ, ਨਾਨਕ ਜੀ ਵਹਿੰਦੀ ਕੁਮਡਾਈ, ਇਸ ਕਾ ਬਲ ਨਹੀਂ ਇਸਾਥ, ਕਰਨ ਕਰਮ ਸਰਬ ਕੋ ਨਾਥ, ਆਗਿਆਕਾਰੀ ਵਿਪਰਾਂ ਜੀਓ, ਜੋ ਦਿਸ ਭਾਵੇ ਸੋਈ ਫੰਥੀਓ, ਕਮੂ ਊਚ ਨੀਚ ਮੈਂ ਬਸੈ, ਕਮੂ ਸੋ ਘਰ ਖਰੰਗ ਸੈ, ਕਮੂ ਨਿੰਦ ਚਿੰਨ ਵਿਵਹਾਰ, ਕਮੂ ਬਿਆਕਾਸ਼ ਪਿਆਲ, ਕਬੂ ਬੇਤਾ ਬ੍ਰਹਮਚਾਰ, ਨਾਨਕਿਆ ਮਲਾਵਣਹਾਰ, ਕਮੂ ਨਿਰਤ ਕਰੇ ਬਪਾਤ, ਕਮੂ ਸੋਏ ਰਹਿ ਦਰ ਰਾਤ, ਕਮੂ ਮਹਾਂ ਕ੍ਰੋਧ ਮਿਕਰਾਲ, ਕਮੂ ਸਰਬ ਕੀ ਉਤਰਵਾਲ, ਕਮੂ ਹੋਏ ਬਹਿ ਬਡ ਰਾਜਾ, ਕਮੂ ਪੇਕਾਰ ਨੀਚ ਕਾ ਸਾਜਾ, ਕਬੂ ਆਪ ਕੀਰਤ ਮੈਂ ਆਵੈ, ਕਹੂ ਗਲਾ ਕਲਬ ਕਬੂ ਭਲਾ ਭਲਾ ਕਹਾਵੈ, ਜਿਉ ਪ੍ਰਭ ਰਾਖੇ ਤਿਵੀਂ ਰਹਿ, ਗੁਰਪ੍ਰਸਾਦ ਨਾਨਕ ਸਚ ਕਹੇ, ਕਮੂ ਹੋਏ ਪੰਡਿਤ ਕਰੇ ਮੁਖਿਆਨ, ਕਮੂ ਮੋਨ ਧਾਰੀ ਲਾਵੇ ਧਿਆਨ, ਕਬਹੂ ਤਟ ਤੀਰਤਿ ਇਸ਼ਨਾਨ, ਕਬੂ ਸਿੱਧ ਸਾਧਕ ਮੁਖ ਗਿਆਨ, ਕਬੂ ਕੀਟਸਤ ਪਤੰਗ ਹੋਏ ਜੀਆ, ਅਨਕ ਜੋ ਨ ਭਰਮੇ ਪਰਮੀਆ, ਨਾਨਾ ਰੂਪ ਜੋ ਸੁਹਾਗੀ ਦਿਖਾਵੈ, ਜੋ ਪ੍ਰਭ ਪਾਵੈ ਤਿਵੇਂ ਨਚਾਵੈ, ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਵਰਨ ਕੋਏ, ਕਬੂ ਸਾਧ ਸੰਗ ਤੇ ਪਾਵੈ, ਉਸ ਸਥਾਨ ਤੇ ਬਹੁਰਨ ਆਵੈ, ਅੰਤਰੋਏ ਗਿਆਨ ਪ੍ਰਗਾਸ, ਸਥਾਨ ਕਾ ਨਹੀਂ ਬਨਾਸ, ਮੰਤਰ ਨਾਮ ਰਤੀ ਕਰੰਗ
ਸਦਾ ਬਸੇ ਪਾਰ ਬ੍ਰਹਮ ਕੈ ਸੰਗ, ਜਿਉਂ ਜਲ ਮੈਂ ਜਲਿਆ ਇਕਟਾਨਾ, ਤਿਉਂ ਜੋਤੀ ਸਿੰਘ ਜੋ ਸਮਾਨਾ, ਮਿਟਿੰਗ ਗਾਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਾਧ ਕੁਰਬਾਨ ਸਲੋਕ, ਸੁਖੀ ਬਸੈ ਮਸ਼ਕੀਨੀਆ, ਆਪ ਨਿਵਾਰ ਤਲੇ ਬੜੇ ਬੜੇ ਹੰਕਾਰੀਆ, ਨਾਨਕ ਗਰਭ ਗਲੇ ਅਸ਼ਟਪਦੀ, ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਉਵ ਸੁਵਾਨ, ਜੋ ਜਾਣੈ ਮੈਂ ਜੋਵਨਵੰਤ, ਸੋ ਤੁਮਿਸ਼ਟਿਆ ਕਾ ਜੰਤ, ਆਸ ਕੋ ਕਰਮੰਤ ਕਹਾਵੈ, ਜਨਮ ਮਰੇ ਬਹੁ ਜੋਨ ਪਰਮਾਵੈ, ਧਨ ਭੂਮਿਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ, ਕਰ ਕਿਰਪਾ ਜਿਸ ਕੈ ਹਿਰਦੇ ਗਰੀਬੀ ਮਿਸਾਵੈ, ਨਾਨਕੀਆ ਮੁਗਤਾ ਕੇ ਸੁਭ ਪਾਵੈ, ਧਨਵੰਤਾ ਹੋਏ ਕਰ ਗੁਰਬਾਵੈ, ਦਰਨ ਸਮਾਨ ਕਾ ਸੰਗ ਨ ਜਾਵੈ, ਬਾ ਲਸਕਰ ਮਾਨੁਖ ਉਪਰ ਕਰ ਆਸ, ਬਲ ਪੀਤਰ ਤਾਂ ਕਾ ਹੋਏ ਮਨਾਸ, ਸਭ ਤੇ ਆਪ ਜਾਣੇ ਬਲਵੰਤ, ਕਿਨ ਮੈ ਹੋਏ ਜਾਏ ਪਸੁਮੰਤ, ਕਿਸੇ ਨਾ ਬਦ ਆਪ ਹੰਕਾਰੀ, ਧਰਮ ਰਾਜ ਤਸਕਰੀ ਖੁਆਰੀ, ਗੁਰ ਪ੍ਰਸਾਦਾਂ ਕਾ ਮਿਟੀ ਅਵਮਾਨ, ਸੋ ਜਾ ਨਾਨਕ ਦਰਗੇ ਪਰਵਾਨ, ਕੋੜ ਕਰਮ ਕਰੇ ਹਵਤਾਰੇ, ਸ਼ਰਮ ਪਾਵੇ ਸਗਲੇ ਮਿਸਤਾਰੇ, ਅੰਗ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰੇ ਅਵਤਾਰ, ਕਣਕ ਜਤਨ ਕਰ ਆਤਮਨਿੰਦਰ ਵੈ, ਹਰ ਦਰਗੇ ਗੋ ਕੈ ਸਿੰਘ ਵੈ, ਆਪਸ ਕੋ ਜੋ ਭਲਾ ਕਹਾਵੈ, ਦਿਸੇ ਭਲਾਏ ਨਿਕਟ ਨਾ ਵੈ, ਸਰਬ ਕਿਰਿਆ ਜਾਂ ਕਾ ਮਨ ਹੋਏ, ਕਉ ਨਾਨਕ ਤਾਂ ਕੀ ਨਿਰਮਲ ਸੋਏ, ਜਬ ਲਗ ਜਾਣੈ ਮੋਹਿ ਤੇ ਕਛੁ ਹੋਏ, ਤਾਵ ਇਸ ਕੋ ਸੁਖ ਨਾਹੀ ਕੋਏ, ਜਬ ਵੇ ਜਾਣੈ ਮੈਂ ਕੁਛ ਕਰਤਾ, ਤਾਵ ਲਗ ਗਰਭ ਜੋ ਨੂੰ ਮੈਂ ਫਿਰਤਾ, ਜਬ ਧਾਰੀ ਖੂਬ ਬੈਰੀ ਮੀਤ, ਤਬ ਨੀਚਲ ਨਾਹੀ ਚੀਤ, ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਜ ਦੀ ਸਜਾਏ, ਪ੍ਰਭ ਕਿਰਪਾ ਤੇ ਬੰਧਨ ਟੁੱਟੈ, ਗੁਰ ਪ੍ਰਸਾਦ ਨਾਨਕੋਂ ਛੂਟੈ, ਸਹਿਸ ਖਟੇ ਲਾ ਕੋੜ ਧਾਵੈ, ਤ੍ਰਿਪਤ ਨਾਵੈ ਮਾਇਆ ਪਾਸੀ ਪਾਵੈ, ਅਨਕ ਭੋਗ ਵਿਖਿਆ ਕੇ ਕਰੈ ਨਾ ਤ੍ਰਿਪਤਾਵੈ, ਖਪ ਖਮਰੈ ਬਿਨਾ ਸੰਤੋਖ ਨਾਹੀ ਕਉ ਰਾਜੈ, ਸੁਪਨ ਮਨੋਰਥ ਬਿਰਤੇ ਸਭ ਕਾਜੈ, ਨਾਮ ਰੰਗ ਸਰਬ ਸੁਖ ਹੋਏ, ਮੜਪਾਗੀ ਕਿਸੇ ਪ੍ਰਾਪਤ ਹੋਏ, ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ, ਕਰਨ ਕਰਾਵਣ ਕਰਨੇ ਹਾਰ, ਇਸ ਕੇ ਆਦਿ ਕਾਮ ਵਿਚਾਰੂ, ਜੈਸੇ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਰਸੋਏ, ਜੋ ਕੁਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭ ਕੇ ਸੰਗ, ਬੁਝੇ ਦੇਖੈ ਕਰੇ ਬਬੇਕੂ, ਆਪੇ ਕਾਪੇ ਅਨੇਕ, ਮਹਾਰਾਜ ਨਾ ਬਿਨਸੇ ਆਵੇ ਨਾ ਜਾਵੇ, ਨਾਨਕ ਸਦੀ ਰਹਿ ਸਮਾਏ, ਆਪ ਉਪਦੇਸੇ ਸਮਝੇ ਆਪ, ਆਪੇ ਰਚੇ ਸਭ ਕੈ ਸਾਥ, ਆਪ ਕਿਨੋ ਆਪਣ ਵਿਸਤਾਰ, ਸਭ ਕਾਸ਼ ਉਸ ਕਾਵ ਕਰਨੇ ਹਾਰ, ਉਸ ਤੇ ਭਿੰਨ ਕਹੋ ਕਿਸ਼ੋਏ, ਥਾਨ ਤਨੰਤਰੇ ਕੇ ਸੋਏ, ਆਪਣੇ ਚਲ ਤਾਪ ਕਰਨੇ ਹਾਰ, ਗਉਣ ਕਰੇ ਰੰਗ ਅਪਾਰ, ਮਨ ਮੈਂ ਆਪ ਮਨ ਆਪਣੇ ਮਾਹੀ, ਨਾਨਕ ਕੀਮਤ ਕਹਿ ਨਾ ਜਾਏ, ਸਤ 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 ਪ੍ਰਭ ਸੁਆਮੀ, ਗੁਰਪ੍ਰਸਾਦ ਕਿਨੇ ਵਿਖਿਆਨੀ, ਸੱਚ ਸੱਚ ਸਤ ਸਭ ਕੀਨਾ, ਕੋਟ ਮਦੇ ਕਿਨੇ ਬਿਰਲੇ ਛੀਨਾ, ਭਲਾ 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 ਤੇਰਾ ਰੂਪ, ਅਤ ਸੁੰਦਰ ਅਪਾਰ ਅਨੂਪ, ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਣ ਬਖਿਆਣੀ, ਪਵਿੱਤਰ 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 ਪਨੀਤ, ਨਾਮ ਜਪੈ ਨਾਨਕ ਮਨ ਪ੍ਰੀਤ ਸਲੋ, ਸੰਤ ਸਰਣ ਜੋ ਜਨ ਪਰ ਸੋ ਜਨ ਉਦਰਨ ਹਾਰ, ਸੰਤ ਕੀ ਨਿੰਦਾ ਨਾਨਕ ਬਹੁਰ ਬਹੁਰ ਅਵਤਾਰ, ਅਸ਼ਟਪਦੀ ਸੰਤ ਕੈ ਦੁਖ ਨਿਆਰ ਜਾ ਘਟਾਏ, ਸੰਤ ਕੇ ਦੁੱਖ ਜਮ ਤੇ ਨੇ ਛੁਟਾਏ, ਸੰਤ ਕੇ ਦੁੱਖ ਨੂੰ ਸੁਖ ਸਜਾਏ, ਸੰਤ ਕੇ ਦੁੱਖ ਨਰਕ ਮੈਂ ਪਾਏ, ਸੰਤ ਕੇ ਦੁੱਖ ਨੂੰ ਮਤ ਹੋਏ ਮਲੀਨ, ਸੰਤ ਕੇ ਦੁੱਖ ਨੂੰ ਸ਼ੋਭਾ ਤੇ ਹੀਨ, ਸੰਤ ਕੇ ਹੱਥੇ ਕੋ ਰੱਖੇ ਨਾ ਕੋਈ, ਸੰਤ ਕੇ ਦੁੱਖ ਨੂੰ ਥਾਨ ਭ੍ਰਸ਼ਟ ਹੋਏ, ਸੰਤ ਕਿਰਪਾਲ ਕਿਰਪਾ ਜੇ ਕਰਾਏ, ਨਾਨਕ ਸੰਤ ਸੰਗ ਨਿੰਦਕ ਪੀਤਾ ਰਹੇ, ਸੰਤ ਕੇ ਦੁੱਖ ਨੂੰ ਤੇ ਮੁਖ ਪਵਾਏ, ਸੰਤਨ ਕੇ ਦੁੱਖ ਨੂੰ ਕਾਗਜੋ ਲਵੇ, ਸੰਤਨ ਕੈ ਦੁਖਨ ਸਰਪ ਜੂਨ ਪਾਏ, ਸੰਤ ਕੈ ਦੁਖਨ ਤ੍ਰਿਗ ਜੂਨ ਕਿਰਮਾਏ, ਸੰਤਨ ਕੈ ਦੁਖਨ ਤ੍ਰਿਸ਼ਨਾ ਮੈਂ ਜਲਾਏ, ਸੰਤ ਕੈ ਦੁਖਨ ਸਭ ਕੁਛ ਲਾਏ, ਸੰਤ ਕੈ ਦੁਖਨ ਤੇ ਸਭ ਜਾਏ, ਸੰਤ ਕੈ ਦੁਖਨ ਈਸ਼ ਨਿਸ਼ਾਏ, ਸੰਤ ਦੁਖੀ ਕਥਾ ਕੋ ਨਾਹੇ, ਨਾਨ ਸੰਤ ਭਾਵੇ ਤਾਂ ਓਏ ਭੀ ਗਤ ਪਾਹੇ, ਸੰਤ ਕਾ ਨਿੰਦਕ ਮਹਾ ਤਤਾਈ, ਸੰਤ ਕਾ ਨਿੰਦਕ ਖਿੰਟਿਕ ਨ ਪਾਈ, ਸੰਤ ਕਾ ਨਿੰਦਕ ਮਾਂ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ ਰਾਜ ਤਹੀਨ, ਸੰਤ ਕਾ ਨਿੰਦਕ ਦੁਖੀ ਅਰ ਦੀਨ,
ਸੰਤ ਕੈ ਨਿੰਦਕ ਕੋ ਸਰਬ ਰੋਗ ਸੰਤ ਕੈ ਨਿੰਦਕ ਕੋ ਸਦਾ ਬਿਜੋਗ ਸੰਤ ਕੈ ਨਿੰਦਾ ਦੁਖ ਮੈਂ ਦੋਗ ਨਾਨਕ ਸੰਤ ਭਾਵੇ ਤਾਂ ਉਸ ਕਾ ਪੀ ਹੋਏ ਮੋਖ ਸੰਤ ਕਾ ਦੁਖੀ ਸਦਾ ਪਵਿੱਤ ਸੰਤ ਕਾ ਦੁਖੀ ਕਿਸੇ ਕਾ ਨਹੀਂ ਮਿੱਤ ਸੰਤ ਕੈ ਦੁਖੀ ਕਉ ਡਾਨ ਲਾਗੈ ਸੰਤ ਕੈ ਦੁਖੀ ਕਉ ਸਭ ਤੇ ਆਗੈ ਸੰਤ ਕਾ ਦੁਖੀ ਮਹੰਕਾਰੀ ਸੰਤ ਕਾ ਦੁਖੀ ਸਦਾ ਬਿਕਾਰੀ ਸੰਤ ਕਾ ਦੁਖੀ ਜਨਮ ਮਾਰੈ ਸੰਤ ਕੀ ਦੁਖ ਨ ਸੁਭ ਤੇ ਟਾਰੈ ਸੰਤ ਕਾ ਦੁਖੀ ਕਉ ਨਾਹੀ ਡਾਉ ਨਾਨਕ ਸੰਤ ਭਾਵੇ ਤਾਂ ਲੈ ਮਲਾਏ ਸੰਤ ਕਾ ਦੁਖੀ ਅੰਧ ਬੀਤੇ ਟੁੱਟੈ ਸੰਤ ਕਾ ਦੁਖੀ ਕਿਤੇ ਕਾਜ ਨ ਪਹੁੰਚੈ ਸੰਤ ਕਾ ਦੁਖੀ ਕਉ ਦਿਆਨ ਪਰਮਾਈ ਐ ਸੰਤ ਕਾ ਦੁਖੀ ਉਜੜ ਪਾਈ ਐ ਸੰਤ ਕਾ ਦੁਖੀ ਇੰਦਰ ਤੇ ਥੋਥਾ ਜਿਉਂ ਸਾਸ ਬਿਨਾ ਮਿਰਤ ਕੀ ਲੋਥਾ ਸੰਤ ਕਾ ਦੁਖੀ ਕੀ ਜੜ ਕੁਛਨਾਏ ਆਪਣ ਬੀਜਾ ਭੇ ਖਾਹੇ ਸੰਤ ਕਾ ਦੁਖੀ ਕਉਣ ਰਾਖਣ ਹਾਰ ਨਾਨਕ ਸੰਤ ਭਾਵੇ ਤਾਂ ਲਇਓ ਬਾਰ ਸੰਤ ਕਾ ਦੁਖੀ ਬਿਲ ਲਾਏ ਜਿਉਂ ਜਲ ਬਿਹੂਨ ਮਛਲੀ ਤੜਫੜਾਏ ਸੰਤ ਕਾ ਦੁਖੀ ਭੁੱਖਾ ਨਹੀਂ ਰਾਜੈ ਜਿਉਂ ਪਾਵਕ ਇੰਜਨ ਨਹੀਂ ਧਰਾਪੈ ਸੰਤ ਕਾ ਦੁਖੀ ਛੁੱਟੀ ਅਕੇਲਾ ਜਿਉਂ ਬੁਆੜ ਤੇ ਲਖੀ ਦਮੈ ਦੁਹੇਲਾ ਸੰਤ ਕਾ ਦੁਖੀ ਧਰਮ ਤੇ ਰਾਇਤ ਸੰਤ ਕਾ ਦੁਖੀ ਸਦ ਮਿਥਿਆ ਕਹਿਤ ਕਿਰਤ ਨੰਦ ਕਾ ਤੋਰੀ ਪਇਆ ਨਾਨਕ ਜੋ ਤਿਸ ਪਾਵੇ ਸੋਈ ਥਿਆ ਸੰਤ ਕਾ ਦੁਖੀ ਬਿਗੜ ਰੂਪ ਹੋ ਜਾਏ ਸੰਤ ਕਾ ਦੁਖੀ ਕਉਂ ਦਰਗਹਿ ਮਿਲੇ ਸਜਾਏ ਸੰਤ ਕਾ ਦੁਖੀ ਸਦਾ ਸਹਿਕਾਈ ਹੈ ਸੰਤ ਕਾ ਦੁਖੀ ਨਾ ਮਾਰੈ ਨਾ ਜੀਵਾਈ ਹੈ ਸੰਤ ਕੇ ਦੁਖੀ ਕੀ ਪੂਜੇ ਨਾ ਆਸਾ ਸੰਤ ਕਾ ਦੁਖੀ ਉੱਠ ਚੱਲੇ ਨਿਰਾਸਾ ਸੰਤ ਕਾ ਦੁਖ ਨਾ ਤ੍ਰਿਸ਼ਟੇ ਕੋਏ ਜੈਸਾ ਭਾਵ ਹੈ ਤੈਸਾ ਕੋਈ ਹੋਏ ਭਇਆ ਕਿਰਤ ਨਾ ਮੇਟੇ ਕੋਏ ਨਾਨਕ ਜਾਣੇ ਸੱਚਾ ਸੋਏ ਸਭ ਘਾਟ ਤਿਸਕੇ ਕਰਨੇ ਹਾਰ ਸਦਾ ਸਦਾ ਤਿਸ ਕਉ ਨਮਸਕਾਰ ਰਾਵ ਕੀ ਉਸਤ ਕਰੋ ਦਿਨ ਰਾਤ ਦਿਸੇ ਤਿਆਵ ਸਾਜ ਗ੍ਰਾਸ ਸਭ ਕਛ ਵਰਤ ਦਿਸਕਾ ਕੀਆ ਜੈਸਾ ਕਰੇ ਤੈਸਾ ਕੋ ਥੀਆ ਆਪਣਾ ਖੇਲ ਕਰਨੇ ਹਾਰ ਦੂਸਰ ਕੌਣ ਕਹੇ ਵਿਚਾਰ ਜਿਸਨੋ ਕਿਰਪਾ ਕਰ ਦਿਸੇ ਆਪਣ ਨਾਮ ਦੇ ਬੜ ਭਾਗੀ ਨਾਨਕ ਜਨ ਸੇ ਸਹ ਲੋਕ ਤਜੋ ਸਿਆਣ ਪਸੁਰ ਜਨਮ ਸਿਮਰਉ ਹਰ ਹਰ ਰਾਏ ਏਕ ਆਸ ਹਰ ਮਨ ਰੱਖੋ ਨਾਨਕ ਦੁਖ ਭਰਮ ਪਉ ਜਾਇ ਅਸ਼ਟਪਦੀ ਮਾਨੁਖ ਕੀ ਟੇਕ ਬਿਰਤੀ ਸਭ ਜਾਨ ਦੇਵਨ ਕੋਈ ਕੀ ਭਗਵਾਨ ਜਿਸਕੇ ਦੀਏ ਰਹਿ ਅਗਾਏ ਵਰੁਣ ਤਿਸਨਾ ਲਾਗੇ ਆਏ ਮਾਰੇ ਰਾਖੀ ਕੋ ਆਪ ਮਾਨੁਖ ਕਿਸ਼ਨਾਈ ਹਾਥ ਤਿਸਕਾ ਹੁਕਮ ਬੂ ਸੁਖੋਏ ਤਿਸਕਾ ਨਾਮ ਰੱਖ ਕੰਠ ਪਰੋਏ ਸਿਮਰ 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 ਪ੍ਰਸੋਏ ਨਾਨਕ ਬਿਘਨ ਲਾਗੇ ਕੋਏ ਉਸਤ ਮਨ ਮੈਂ ਕਰ ਨਿਰੰਕਾਰ ਕਰ ਮਨ ਮੇਰੇ ਸਤ ਵਿਹਾਰ ਨਿਮਰ ਸਨ ਅੰਮ੍ਰਿਤ ਪੀਓ ਸਦਾ ਸੁਵੇਲਾ ਕਰ ਲੈ ਜੀਓ ਨੈਨੋ ਪੇਖ ਠਾਕੁਰ ਕਾ ਰੰਗ ਸਾ ਸੰਗ ਮਿਸੇ ਸਭ ਸੰਗ ਚਰਨ ਚੱਲੋ ਮਾਰ ਗੋਬਿੰਦ ਮਿਟੇ ਪਾਉਂਜ ਪੀ ਹਰ ਬਿੰਦ ਕਰ ਹਰ ਕਰਮ ਸੁਰਮ ਹਰ ਕਥਾ ਹਰ ਦਰਗੇ ਨਾਨਕ ਪੂਜਲ ਮਥਾ ਬੜ ਭਾਗੀ ਤੇ ਜਨ ਜਗ ਮਾਹੇ ਸਦਾ ਸਦਾਰ ਕੇ ਗੁਣ ਗਾਹੇ ਰਾਮ ਨਾਮ ਜੋ ਕਰੇ ਵਿਚਾਰ ਸੇ ਧਨਵੰਤ ਗਨੀ ਸੰਸਾਰ ਮੰਤਨ ਮੁਖ ਬੋਲੇ ਹਰ ਮੁਖੀ ਸਦਾ ਸਦਾ ਜਾਨੋ ਤੇ ਸੁਖੀ ਇੱਕੋ ਏਕ ਏਕ ਪਛਾਣੈ ਤੁਦ ਕੀ ਸੋਝੀ ਜਾਣੈ ਨਾਮ ਸੰਸਕਾ ਮਨ ਮਾਨਿਆ ਨਾਨਕ ਤਿੰਨ ਨਿਰੰਜਣ ਜਾਣਿਆ ਗੁਰਪ੍ਰਸਾਦ ਆਪਣੇ ਆਪ ਸੂਝੇ ਕੀ ਜਾਨੋ ਤ੍ਰਿਸ਼ਨਾ ਬੁਝੈ ਸਾ ਸੰਗ ਹਰ ਜਸਕਾਇ ਸਰਵ ਰੋਗ ਤੇ ਅਰਜਨ ਰਾਹਿਤ ਅੰਦਨ ਕੀਰਤਨ ਕੇਲ ਬਖਿਆਰ ਬ੍ਰਿਸਤ ਮੈਂ ਸੋਈ ਨਿਰਬਾਣ ਏਕ ਉਪਰ ਜਿਸ ਜਨ ਕੀ ਆਸਾ ਦਿਸਕੇ ਘਟੀਏ ਜਾਉ ਕੀ ਫਾਸਾ ਪਾਰ ਬ੍ਰਹਮ ਕੀ ਜਿਸ ਮਨ ਭੂਖ ਨਾਨਕ ਤਿਸੇ ਨਾ ਲਾਗੇ ਦੁਖ ਜਿਸ ਕੋ ਵਾਰ ਪ੍ਰਮਨ ਚਿਤੇ ਆਵੈ ਸੋ ਸੰਤ ਸੁਹੇਲਾ ਨਹੀਂ ਡੁਲਾਵੈ ਜਿਸ ਪ੍ਰਭ ਆਪਣਾ ਕਿਰਪਾ ਕਰ ਸੋ ਸੇਵਕ ਕਿਸ ਤੇ ਡਰ ਜੈਸਾ ਸਾਂਤ ਐਸਾ ਦ੍ਰਿਸ਼ਟਾਇਆ ਆਪਣੇ ਕਾਰਜ ਮਾਇਆ ਸਮਾਇਆ ਸੋਦਤ ਸੋਦਤ ਸੋ ਸੀਜਿਆ ਗੁਰਪ੍ਰਸਾਦ ਸਾ ਬੂਜਿਆ ਜਬ ਦੇਖੋ ਤਬ ਸਭ ਕੁਛ ਮੂਲ ਨਾਨਕ ਸੋ ਸੂਖਮ ਸੋਈ ਅਸਥੂਲ ਨਾ ਕੁਛ ਜਨਮੈ ਨਾ ਕੁਛ ਮਾਰੇ ਆਪਣੇ ਚਲਤ ਆਪ ਹੀ ਕਰੈ ਆਵਨ ਜਾਵਨ ਦ੍ਰਿਸ਼ਟੀ ਅਨ ਦ੍ਰਿਸ਼ਟ ਆਗਿਆਕਾਰੀ ਤਾਰੀ ਸਭ ਸ੍ਰਿਸ਼ਟ ਆਪੇ ਆਪ ਸਗਲ ਮਯਾਪ ਅਨਕ ਜੁਗਤਰ ਥਾਪਿਉ ਥਾਪ ਅਬਨਾਸੀ ਨਾ ਕਿਛ ਖਾਂਡ ਤਾਰਨ ਤਾਰਹਿ ਬ੍ਰਹਿਮੰਡ ਅਲਖ ਅਭੇਵ ਪੁਰਖ ਪ੍ਰਤਾਪ ਆਮਜ ਪਾਇਤ ਨਾਨਕ ਜਾਪ ਜਿਨ ਪ੍ਰਭ ਜਾਤਾ ਸੁਸ਼ੁਭਾਵੰਤ ਸਗਲ ਸੰਸਾਰ ਉਦਰੇ ਤਿਨ ਮੰਤ ਪ੍ਰਭ ਕੇ ਸੇਵ ਸਗਲੇ ਉਦਾਹਰਣ ਪ੍ਰਭ ਕੇ ਸੇਵ ਦੂਮ ਸਾਰਣ ਆਪੇ ਮੇਲ ਲੈ ਕਿਰਪਾਲ ਗੁਰਪਾ ਸ਼ਬਦ ਭੈ ਨਿਹਾਲ ਉਨ ਕੀ ਸੇਵਾ ਸੋਈ ਲਾਗੈ ਜਿਸਨੂੰ ਕਿਰਪਾ ਕਰੇ ਬੜ ਭਾਗੈ ਨਾਮ ਜੋਤ ਪਾਏ ਬਿਸਰਾਮ ਨਾਨਕ ਤਿੰਨ ਪੁਰਖ ਕਉਤਮ ਕਰਮਾਨ ਜੋ ਕਿਛ ਕਰੈ ਸੋ ਪ੍ਰਭ ਕੈ ਰੰਗ ਸਦਾ ਸਦਾ ਬਸੀ ਹਰ ਸੰਗ ਸਹਿ ਸਵਾਏ ਹੋਵੇ ਸੋ ਹੋਏ ਕਰਨੇ ਹਰ ਪਛਾਣੇ ਸੋਏ
ਪ੍ਰਭ ਕਾ ਕੀ ਜਨ ਮੀਠ ਲਗਾਨਾ ਜੈਸਾ ਸਾ ਤੈਸਾ ਦ੍ਰਿਸ਼ਟਾਨ ਜਿਸ ਤੇ ਉਪਜੇ ਤੇ ਸਮਾਏ ਸਮਾਏ ਹੋਏ ਸੋ ਕਨਦਾਨ ਨੂੰ ਬਨ ਆਇਆ ਉਸ ਕੋ ਅਵਦੀ ਨ ਮਾਨੂ ਨਾਨਕ ਪ੍ਰਭ ਜਨ ਇੱਕੋ ਜਾਨ ਸਲੋਕ ਸਰਬ ਕਲਾ ਭਰਪੂਰ ਪ੍ਰਭਿਰਥ ਜਾਨਣ ਹਾਰ ਜਾ ਕੈ ਸਿਮਰਨ ਉਦਰੀਏ ਨਾਨਕ ਤਿਸ ਬਲਹਾਰ ਅਸ਼ਟਪਦੀ ਟੂਟੀ ਗਾਂਢਣਾਰ ਗੋਪਾਲ ਸਰਬ ਜੀ ਆਪੇ ਪ੍ਰਿਤ ਪਾਲ ਸਗਲ ਕੁ ਚਿੰਤਾ ਜਿਸ ਮਨ ਮਾਏ ਜਿਸ ਤੇ ਮਿਰਤਾ ਕੋਈ ਨਾ ਹੈ ਮਨ ਮੇਰੇ ਸਦਾ ਹਰ ਜਾਪ ਅਬਨਾਸੀ ਪਰਾ ਆਪੇ ਆਪ ਆਪਣ ਕੀਆ ਕੁਛ ਨਾ ਜਿਸ ਪੁਰਾਣੀ ਲੋਚੇ ਕੋਏ ਤਿਸ ਬਿਨ ਨਾਹੀ ਤੇਰੇ ਕਿਛ ਕਾਮ ਗਤ ਨਾਨਕ ਜਾਪੀ ਕਰਨਾਮ ਰੂਪਵੰਤੋਏ ਨਾਹੀ ਮੋਹੈ ਪ੍ਰਭ ਜੋ ਸਗਲ ਘਟ ਸੋ ਹੈ ਤਨਵੰਤਾ ਹੋਏ ਕਿਆ ਕੋ ਗਰਭ ਹੈ ਜਾਂ ਸਭ ਕੋਈ ਤਿਸਕਾ ਦੀਆ ਦਰਬ ਹੈ ਆਸੂਰਾ ਜੇ ਕੋ ਕਹਾਵੈ ਪ੍ਰਭ ਕੀ ਕਲਾ ਬਿਨਾ ਕਹਤਾਵੈ ਦੇਖੋ ਹੋਏ ਬਹੇ ਦਾ ਤਾਰ ਤਿਸ ਦਿਨ ਹਰ ਜਾਣੇ ਗਵਾਰ ਜਿਸ ਗੁਰ ਪ੍ਰਸਾਦ ਟੁੱਟੇ ਹਾਂ ਰੋਗ ਨਾਨਕ ਸੋਜਨ ਸਦਾ ਰੋਗ ਜਿਉਂ ਮੰਦਰ ਕੋ ਥਾਮੇ ਥੰਮਨ ਤਿਉਂ ਗੁਰ ਕਾ ਸ਼ਬਦ ਮਨੇ ਅਸ ਥੰਮਨ ਜਿਉਂ ਪਾਖਾਣ ਨਾਮ ਚੜਤਾਰੇ ਪ੍ਰਾਣੀ ਗੁਰ ਚਰਨ ਲਗ ਤਨ ਸਤਾਰੇ ਜਿਉਂ ਅੰਧਕਾਰ ਦੀਪ ਪ੍ਰਗਾਸ ਗੁਰ ਦਰਸ਼ਨ ਦੇਖ ਮਨ ਹੋਈ ਵਿਗਾਸ ਜਿਉਂ ਮਹਾਉਦਿਆਨ ਮੈਂ ਮਾਰਗ ਪਾਵੈ ਤਿਉ ਸਾਧੂ ਸੰਗ ਜੋਤ ਪ੍ਰਟਾਵੈ ਤਿਨ ਸੰਤਨ ਕੀ ਬਾਚੋ ਧੂਰ ਨਾਨਕੀ ਹਰ ਲੋਚਾ ਪੂਰ ਮਨ ਮੂਰਖਾਇ ਬੇਲਾਈ ਹੈ ਪ੍ਰਭ ਲਿਖੇ ਕਾ ਲਿਖਿਆ ਪਾਈ ਹੈ ਦੋ ਸੁਪਰਾ ਦੇਵਣ ਹਾਰ ਅਮ੍ਰਿਤ ਆਗ ਤੂੰ ਤਿਸਿਚਾਰ ਜੋ ਕੁਛ ਕਰੇ ਸੋ ਸੁਖਮਾਨ ਬੂਲਾ ਕਾਇ ਫਿਰੇ ਅਜਾਨ ਕੌਣ ਬਸਤਾਇ ਤੇਰੇ ਸੰਗ ਲਵਟ ਰਹਿਓ ਰਸ ਲੋਭੀ ਪਤੰਗ ਰਾਮ ਨਾ ਜਾ ਪਿਰਦੇ ਮਾਹੇ ਨਾਨਕ ਬਾਛੇਤੀ ਘਰ ਜਾਹੇ ਜਿਸ ਵਖਰ ਕੋ ਲੈਣ ਤੂੰ ਆਇਆ ਰਾਮ ਨਾਮ ਸੰਤਨ ਕਰ ਪਾਇਆ ਤਾਜੇ ਮਾਨ ਲਿਓ ਮਨ ਬੋਲੂ ਰਾਮ ਨਾ ਹਿਰਦੇ ਮੈਂ ਤੋਲ ਲਾਦ ਖੇਪ ਸੰਤ ਸੰਚਾਲ ਅਵਰਤਿਆ ਵਿਖਿਆ ਜਾਲ ਧਨ ਧਨ ਕਹੇ ਸਭ ਕੋਏ ਮੁਖ ਉਜਲ ਹਰ ਦਰਗੇ ਸੋਏ ਵਪਾਰ ਵਿਰਲਾ ਵਪਾਰੇ ਨਾਨਕ ਤੰਗ ਸੰਤ ਬਲਹਾਰੇ ਚਰਨ ਸਾਧਕੇ ਧੋਏ ਤੇ ਪੀ ਅਰਮ ਸਾਧਕ ਆਪਣਾ ਜੀਓ ਸਾਧਕ ਧੂਰ ਕਰੋ ਇਸ਼ਨਾਨ ਸਾਧ ਉੱਪਰ ਜਾਈਏ ਕੁਰਬਾਨ ਸਾ ਸੇਵਾ ਵੜ ਬਾਗੀ ਪਾਈਏ ਸਾ ਸੰਗਰ ਕੀਰਤਨ ਗਾਈਏ ਅਨਕ ਬਿਗਤੇ ਸਾਧੂ ਰਾਖੇ ਅਰ ਗੁਣ ਗਾਏ ਅੰਮ੍ਰਿਤ ਰਚਾ ਖਾਏ ਓੜ ਗਏ ਸੰਤੇ ਦਰਾਇਆ ਸਰਬ ਸੂਖ ਨਾਨਕ ਤੇ ਪਾਇਆ ਮ੍ਰਿਤੇ ਕਉ ਜੀਵਾਲਣ ਹਾਰ ਭੂਕੇ ਕਉ ਦੇਵਤੇ ਅਧਾਰ ਸਰਵਧਾਨ ਜਾਖੀ ਦ੍ਰਿਸ਼ਟੀ ਮਾਹੇ ਪੁਰਬ ਲਿਖੇ ਕਾ ਲੈਣਾ ਪਾਏ ਸਭ ਕੇ ਤਿਸ ਕਿਆ ਕਰਨੇ ਯੋਗ ਤਿਸ ਬੰਧੂ ਸਰੋਵਾ ਨਾ ਹੋਗ ਜਪ ਜਨ ਸਦਾ ਸਦਾ ਦਰਾਣੀ ਸਭ ਤੇ ਉਚ ਨਿਰਮਲੇ ਕਰਨੀ ਕਰ ਕਿਰਪਾ ਜਿਸ ਕੋ ਨਾਮ ਦੀਆ ਨਾਨਕ ਸੋਜਨ ਨਿਰਮਲ ਥੀਆ ਜਾਂ ਕੇ ਮਨ ਗੁਰ ਕੀ ਪ੍ਰਤੀਤ ਤੇ ਜਨ ਵਿਆਰ ਪ੍ਰਚੀਤ ਭਗਤ ਪਦ ਸੁਣੀਏ ਤੇ ਲੋਏ ਜਾਂ ਕੇ ਹਿਰਦੇ ਕੋ ਹੋਏ ਸਚ ਕਰਨੀ ਸਹਿਤਾ ਕੀ ਰਹਿ ਸੱਚ ਹਿਰਦੇ ਸਤਮੁਖ ਕਹਿਤ ਸਾਚੇ ਦ੍ਰਿਸ਼ਟ ਸਾਚਾਕਾਰ ਸਚ ਵਰਤੇ ਸਾਚਾ ਪਾਸਾਰੁ ਪਾਰ ਬ੍ਰਹਮਜਨ ਸਚ ਕਰ ਜਾਤਾ ਨਾਨਕ ਸੋਜਨ ਸਚ ਸਮਤ ਸਲੋਕ ਰੂਪ ਨਰੇਖ ਨਰੰਗ ਕਿਸ਼ ਤ੍ਰਿਹੁ ਗੁਣ ਤੇ ਪ੍ਰਭ ਭਿੰਨ ਤਿਸਹਿ ਬੁਝਾਏ ਨਾਨਕ ਜਿਸ ਹੋਵੈ ਸੋ ਪਰਸੰਨ ਅਸ਼ਟਪਦੀ ਅਬਨਾਸੀ ਬ੍ਰਹਮਨ ਮੈ ਰਾਖੂ ਮਾਨੁਕੀ ਤੂੰ ਪ੍ਰੀ ਤਿਆਗੋ ਤਿਸਤੇ ਨ ਤਿਸਤੇ ਪਰ ਨਾਏ ਕਿਛ ਕੋਈ ਸਰਬ ਨਿਰੰਤਰੀ ਕੋ ਸੋਏ ਆਪੇ ਬਿਨਾ ਆਪੇ ਦਾਨਾ ਗਾਹਿਰ ਗੰਭੀਰ ਗਹੀਰ ਸੁਜਾਨਾ ਪਾਰ ਬ੍ਰਹਮ ਪਰਮੇਸ਼ਵਰ ਗੋਬਿੰਦ ਕਿਰਪਾ ਨਿਧਾਨ ਦਿਆਲ ਬਖਸ਼ੰਦ ਸਾ ਤੇਰੇ ਕੀ ਚਰਣੀ ਪਾਉ ਨਾਨਕ ਮਨਯੋ ਨਰਾਉ ਮਨਸਾ ਪੂਰਨ ਸਰਨ ਜੋਗ ਜੋ ਕਿਰਪਾਇਆ ਸੋਈ ਹੋਗ ਹਰਨ ਪਰਣ ਜਾਂ ਕਾਨੇ ਤ੍ਰਿਫੋਰ ਤਿਸਕਾ ਮੰਤਰ ਨਾ ਜਾਣੇ ਹੋਰ ਆਨੰਦ ਰੂਪ ਮੰਗਲ ਸਜਾ ਕਹੇ ਸਰਵਥੋ ਸੁਣੇ ਘਰ ਤਾਂ ਕਹੇ ਰਾਜ ਮੈਂ ਰਾਜੋਗ ਮੈਂ ਜੋਗੀ ਦਪ ਮੈਂ ਤਪੀਸਰ ਅੰਗ੍ਰਿਸਤ ਮੈਂ ਭੋਗੀ ਧਿਆਏ ਧਿਆਏ ਭਗਤ ਹੈ ਸੁਖ ਪਾਇਆ ਨਾਨਕ ਤਿਸ ਪੁਰਖ ਨਿਯੰਤਰਣ ਪਾਇਆ ਜਾਂ ਕੀ ਲੀਲਾ ਕੀਮਤ ਨਾਹੇ ਸਗਲ ਦੇਵ ਹਾਰੇ ਵਗਾਹੇ ਪਿਤਾ ਜਨਮ ਖਜਾਨੇ ਪੂਤ ਸਗਲ ਪਰੋਈ ਆਪਣੇ ਸੂਦ ਸਮਤ ਗਿਆਨ ਧਿਆਨ ਜਿਨ ਦੇ ਜਨਦਾਸ ਨਾਮ ਧਿਆ ਵਹਿ ਸੇ ਤੇ ਗੁਣ ਮੈਂ ਜਾ ਕੋ ਪਰਮਾਏ ਜਨਮ ਮਰੇ ਫਿਰ ਆਵੇ ਜਾਏ ਊਚ ਨੀਚ ਤਿਸਕੇ ਸਥਾਨ ਜੈਸਾ ਜਨਾਵੇ ਤੈਸਾ ਨਾਨਕ ਜਾਨ ਨਾਨਾ ਰੂਪ ਨਾਨਾ ਜਾ ਕੇ ਰੰਗ ਨਾਨਾ ਪੇ ਕਰੇ ਕਰੰਗ ਨਾਨਾ ਵਿਦ ਕਿਨੋ ਵਿਸਤਾਰ ਪ੍ਰਭ ਆਪਣਾ ਸੀ ਕੁੰਕਾਰੂ ਨਾਨਾ ਚਲਨ ਕਰੇ ਖਿਨ ਮਾਹੇ ਪੂਰਾ ਅਪੂਰਨ ਸਭ ਠਾਏ ਨਾਨਾ ਬਿਦ ਕਰ ਬੰਧ ਬਣਾਈ ਆਪਣੀ ਕੀਮਤ ਆਪੇ ਪਾਈ ਸਭ ਘਾਟ ਤਿਸਕੇ ਸਭ ਤਿਸਕੇ ਠਾਉ ਜਪ ਜਪ ਜੀਵੈ ਨਾਨਕ ਹਰਨਾਉ ਨਾਮ ਤਾਰੇ ਸਗਲੇ ਜੰਤੂ ਨਾਮ ਤਾਰੇ ਖੰਡ ਬ੍ਰਹਿਮੰਡ
ਨਾਮ ਤਾਰੇ ਸਿਮਰਤ ਵੇਦ ਪੁਰਾਣ ਓ ਨਾਮ ਤਾਰੇ ਸੁਨ ਗਿਆਨ ਧਿਆਨ ਓ ਨਾਮ ਤਾਰੇ ਅਗਸਪਤਾਲ ਓ ਨਾਮ ਤਾਰੇ ਸਗਲੇ ਅਕਾਰ ਓ ਨਾਮ ਤਾਰੇ ਪੁਰੇ ਸਭਵਨ ਓ ਨਾਮ ਕਾਇ ਸੰਗੁਦਰੇ ਸੁਨ ਸ਼ਰਾਵਨ ਕਰ ਕਿਰਪਾ ਜਿਸੇ ਆਪਣੇ ਨਾਮ ਲਾਏ ਨਾਨਕ ਚੌਥੇ ਪਦ ਮੈਂ ਸੋਜਨ ਗਤ ਪਾਏ ਰੂਪ ਸਤ ਜੰਗ ਸਤ ਸਥਾਨ ਪੁਰਖ ਸਤ ਕੇਲ ਪ੍ਰਧਾਨ ਕਰਤੂ ਸਤ ਸਜਾ ਕੀ ਬਾਣੀ ਸਤਿਪੁਰਸ ਮੈਂ ਸਮਾਣੀ ਸਤ ਕਰਮ ਜੰਗ ਕੀ ਰਚਨਾ ਸਤ ਮੂਲ ਸਤ ਸਤ ਉਤਪਤ ਸਤ ਕਰਨੀ ਨਿਰਮਲ ਨਿਰਮਲੀ ਜਿਸੇ ਬਜਾਇ ਤਿਸੇ ਸਫਲੀ ਸਤਨਾ ਪ੍ਰਭ ਕਾ ਸੁਖਦਾਈ ਮਿਸਵਾ ਸਤਨਾਮ ਗੁਰ ਤੇ ਪਾਈ ਸਤ ਬਚਨ ਸਾਧੁ ਉਪਦੇਸ਼ ਸਤ ਜਾਂ ਜਾਂ ਕਿਰਦੇ ਪ੍ਰਵੇਸ਼ ਸਤ ਨਿਰਤ ਬੁਝੇ ਜੇ ਕੋਈ ਨਾਮ ਜਪਤ ਤਾਂ ਕੀ ਗਤ ਹੋਏ ਆਪ ਸਤਿ ਸਭ ਸਤ ਆਪੇ ਜਾਣੇ ਆਪਣੀ ਮਿਤ ਗਤ ਜਿਸ ਕੀ ਸਰੀਟ ਸੁ ਕਰਨੇ ਹਾਰ ਅਵਰਨ ਬੂਝ ਕਰਤ ਵਿਚਾਰ ਕਰਤੇ ਕੀ ਮਿਤ ਨ ਜਾਣ ਕੀ ਆ ਨਾਨਕ ਜੋਤ ਸੁਭਾਵ ਸੁਵਰਤੀਆ ਬਿਸਮਨ ਬਿਸਮ ਭੈ ਬਿਸਮਾਦ ਜਿਨ ਬੁਝਿਆ ਦੱਸਿਆ ਸਵਾਦ ਪ੍ਰਭ ਕੇ ਰੰਗ ਰਚ ਜਨ ਰਹੇ ਗੁਰ ਕੇ ਬਚਨ ਪਦਾਰਥ ਲਏ ਓਏ ਦਾਤੇ ਦੋ ਘਟਣ ਹਾਰੂ ਜਾਂ ਕੇ ਸਾਂਗੂ ਤਰੈ ਸੰਸਾਰੂ ਜਨਕ ਸੇਵ ਸੋਟ ਭਾਗੀ ਜਨਕ ਸੰਗ ਇਕ ਲਿਵ ਲਾਗੀ ਗੁਣ ਗੋਬਿੰਦ ਕੀਰਤਨ ਜਨ ਗਾਵੈ ਗੁਰ ਪੁਰਸਾ ਨਾਨਕ ਫਲ ਪਾਵੈ ਸਲੂਪ ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ ਅਸ਼ਟਪਦੀ ਚਰਨ ਸਤ ਸਤ ਪ੍ਰਸਨਹਾਰ ਪੂਜਾ ਸਤ ਸਤ ਸੇਵਦਾਰ ਦਰਸ਼ਨ ਸਤ ਸਤ ਪੇਖਣਹਾਰ ਨਾਮ ਸਤ ਸਤਿਆਵਣਹਾਰ ਸਤ ਸਤ ਸਵਧਾਰੀ ਆਪੇ ਗੁਣਕਾਰੀ ਸ਼ਬਦ ਸਤ ਸਤ ਪਰਮ ਭਗਤਾ ਸੁਰਤ ਸਤ ਸਤ ਜਸ ਸੁਨਤਾ ਬੁਝਣਾਰ ਕੋ ਸਤ ਸਭ ਹੋਏ ਨਾਨਕ ਸਤ ਸਤ ਪ੍ਰਸੋਏ ਸਤ ਸਰੂਪ ਹਿਰਦੇ ਜਿਨ ਮਾਨਿਆ ਕਰਨ ਕਰਮ ਤਿਨ ਮੂਲ ਪਛਾਨਿਆ ਜਾਂ ਕਿਰਦੇ ਵਿਸਵਾਸ ਪ੍ਰਵਾਇਆ ਤਦ ਗੰਦ ਸਮਨ ਪ੍ਰਟਾਇਆ ਪੈਤੇ ਨਿਰਪੋ ਮਸਨ ਜਿਸ ਤੇ ਉਪਜਾ ਦੇ ਸਮਾਇ ਸਮਾਨ ਬਸਤ ਮਾਲੇ ਬਸਤ ਗੁਡਾਈ ਤਾਂ ਕੋ ਪਿਹ ਨ ਕਹਿ ਨਾ ਜਾਈ ਬੂਝੇ ਬੂਝਣਾ ਬੇਕੋ ਨਾਰਾਇਣ ਮਿਲੇ ਨਾਨਕੀ ਕੋ ਠਾਕਰ ਕਾ ਸੇਵਕ ਅਗਿਆਕਾਰੀ ਠਾਕਰ ਕਾ ਸੇਵਕ ਸਦਾ ਪੁਜਾਰੀ ਠਾਕੁਰ ਕੇ ਸੇਵਕ ਮਨ ਪ੍ਰਤੀਤ ਠਾਕੁਰ ਕੇ ਸੇਵਕ ਨਿਰਮਲ ਰੀਤ ਠਾਕੁਰ ਕੋ ਸੇਵਕ ਜਾਣੇ ਸੰਗ ਪ੍ਰਭ ਕਾ ਸੇਵਕ ਨਾਮ ਕਾਇ ਰੰਗ ਸੇਵਕ ਪ੍ਰਪਾਲਨ ਹਾਰਾ ਸੇਵਕੀ ਰਾਖ ਨਿਰੰਕਾਰ ਸੋ ਸੇਵਕ ਜਿਸ ਦੈ ਪ੍ਰਭ ਧਾਰੇ ਨਾਨਕ ਸੋ ਸੇਵਕ ਸਾਹ ਸਾਹ ਸਮਾਰੇ ਆਪਣੇ ਜਨਕਾ ਪਰਦਾ ਢਾਕੇ ਆਪਣੇ ਸੇਵਕੀ ਸਰਪ ਰਾਖੇ ਆਪਣੇ ਦਾਸ ਕੋ ਦੇਹ ਵਡਾਏ ਆਪਣੇ ਸੇਵਕੋ ਨਾਮ ਜਪਾਏ ਆਪਣੇ ਸੇਵਕੀ ਆਪ ਪਤ ਰਾਖੇ ਤੰਗ ਆਤਮਿੰਦ ਕੋਈ ਨਾ ਲਾਖੇ ਪ੍ਰਭ ਕੇ ਸੇਵਕ ਕਉ ਕੋ ਨਾ ਪਹੁੰਚੇ ਪ੍ਰਭ ਕੇ ਸੇਵਕ ਜੋ ਉੱਚੇ ਉੱਚੇ ਜੋ ਪਰ ਆਪਣੀ ਸੇਵਾ ਲਾਇਆ ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ ਨਿੱਕੀ ਕੀਰੀ ਮੈਂ ਕਰ ਰਾਖੇ ਬਸਮ ਕਰੇ ਲਸ਼ਕਰ ਕੋਟ ਲਾਖੇ ਇਸ ਕਾ ਸਾਸਨ ਕਾਟ ਤੇ ਆਪ ਤਾਂ ਕੋ ਰਾਖ ਦੇ ਕਰ ਹਾਥ ਮਾਨਸ ਯਤਨ ਕਰਤ ਬਪਾਤ ਤਿਸਕੇ ਕਰਤਮ ਬਿਰਥ ਜਾਤ ਮਾਰਾਇ ਨ ਰਾਖੈ ਅਵਰਨ ਕੋਏ ਸਰਬ ਜੀਆਂ ਕਰ ਕਾ ਸੋਏ ਕਾਇ ਸੋਚ ਕਰੇ ਰੇ ਪ੍ਰਾਣੀ ਜਪ ਨਾਨਕ ਪ੍ਰਭ ਲਖ ਵਡਾਣੀ ਬਾਰੰਬਾਰ ਬਾਰ ਪ੍ਰਭ ਜਪੀ ਹੈ ਪੀ ਅੰਮ੍ਰਿਤ ਮਨ ਤੰਤਰ ਪੀ ਹੈ ਨਾ ਵਰਤਨ ਜਿਨ ਗੁਰਮੁਖ ਪਾਇਆ ਤਿਸਕੇ ਸਬਰ ਨਾ ਹੀ ਦ੍ਰਿਸ਼ਟਾਇਆ ਨਾਮ ਧਨ ਨਾਮ ਰੂਪ ਰੰਗ ਨਾਮ ਸੁਕਰ ਨਾਮ ਕਸੰਗ ਨਾਮ ਰਸ ਜੋ ਜਨ ਤ੍ਰਿਪਤਾਨੈ ਮੰਤ ਨਾਮੇ ਨਾਮ ਸਮਾਨੈ ਊਠਿਤ ਬੈਠ ਸੋਵਤ ਨਾਮ ਕਹੋ ਨਾਨਕ ਜਨਕੀ ਸਦਕਾਮ ਬੋਲੋ ਜਸ ਜੇ ਬਦ ਰਾਤ ਪ੍ਰਾਪਣੇ ਜਨਕੀ ਨੀ ਦਾਤ ਕਰੇ ਭਗਤਾਤਮਕ ਚਾਏ ਪ੍ਰਾਪਣੇ ਸੁਰੈ ਸਮਾਏ ਜੋ ਹੋਵੈ ਹੋਵਤ ਸੋ ਜਾਣੈ ਪ੍ਰਾਪਣੇ ਕਾਵਕ ਪਛਾਨੈ ਤਿਸਕੀ ਮਹਿਮਾ ਕੌਣ ਬਖਾਨੋ ਤਿਸਕਾ ਗੁਣ ਕਹੇ ਕਨ ਜਾਨ ਵਾੜ ਪਹਿਰ ਪਰਮ ਬਸੇ ਹਜੂਰੇ ਕਹੋ ਨਾਨਕ ਸੀ ਜਨ ਪੂਰੇ ਮਨ ਮੇਰੇ ਤਨ ਕੀ ਓਟ ਲੇ ਮਨ ਤਨੇ ਆਪਣਾ ਤਿਨ ਜਾਂਦੇ ਜਿਨ ਜਿਨ ਆਪਣਾ ਪ੍ਰੂਪ ਛਾਤਾ ਸੋ ਜਨ ਸਰਬ ਥੂਕ ਕਾ ਦਾਤਾ ਤਿਸਕੀ ਸਾਰਣ ਸਰਬ ਸੁਖ ਪਾਵੈ ਤਿਸਕੇ ਅੰਦਰ ਸਪਾ ਮਟਾਵੈ ਅਵਰ ਸਿਆਣ ਸਗਲੀ ਛਾਡ ਤਿਸ ਜਨ ਕੀ ਤੂੰ ਸੇਵਾ ਲਾਗ ਆਵਣ ਜਾਨ ਨਾ ਹੋਵੀ ਤੇਰਾ ਨਾਨਕ ਤਿਸ ਜਨ ਕੇ ਪੂਜੋ ਸਨ ਪੈਰਾ ਸਲੋ ਸਤ ਪੁਰਖ ਜਿਨ ਜਾਣਿਆ ਸਤ ਗੁਰ ਤਿਸ ਕਾ ਨਾਉ ਤਿਸ ਕੈ ਸੰਗ ਸਿੱਖ ਉਦਰੈ ਨਾਨਕ ਹਰ ਗੁਣ ਗਾਉ ਅਸ਼ਟਪਦੀ ਸਤਿਗੁਰ ਸਿੱਖ ਕੀ ਕਰੈ ਪ੍ਰਿਤਪਾਲ ਸੇਵਕ ਕਉ ਗੁਰ ਸਦਾ ਦਿਆਲ ਸਿੱਖ ਕੀ ਗੁਰ ਦੁਰ ਮਤ ਮਲ ਹੀਰੈ ਗੁਰਬਚਨੀ ਹਰ ਨਾਮ ਉਚਰੈ ਸਤਿਗੁਰ ਸਿੱਖ ਬੰਧਨ ਕਟੈ ਗੁਰ ਕਾ ਸਿੱਖ ਮਕਾਰ ਤੇ ਹਟੈ ਸਤਿਗੁਰ ਸਿੱਖੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੀ ਸਤਿਗੁਰ ਸਿੱਖ ਕਾਲ ਪਲ ਸਵਾਰੈ ਨਾਨਕ ਸਤਿਗੁਰ ਸਿੱਖੋ ਜੀ ਨਾਲ ਸਮਾਰੈ
ਗੁਰ ਕੈ ਗ੍ਰਹਿ ਸੇਵਕ ਜੋ ਰਹਿ ਗੁਰ ਕੀ ਆਗਿਆ ਮਨ ਮੈਂ ਸਹਿ ਆਪਸ ਕੋ ਕਰ ਕਛ ਨਾਮ ਜਿਨਾ ਵੈ ਹਰ ਹਰ ਨਾਮ ਹਿਰਦੈ ਸਦ ਧਿਆਵੈ ਮਨ ਵਿੱਚ ਸਤ ਗੁਰ ਕੈ ਪਾਸ ਤੇ ਸੇਵਕ ਕਾਰਜ ਰਾਸੋ ਸੇਵਾ ਕਰ ਤੋਏ ਨਿਹਕਾਮੀ ਤਿਸ ਕੋ ਉਤਪਰਾ ਸੁਆਮੀ ਆਪਣੀ ਕਿਰਪਾ ਜਿ ਸਿਆਵ ਕਰੇ ਨਾਨਕ ਸੋ ਸੇਵ ਗੁਰ ਕੀ ਮਤਲੇ ਬੀਸ ਬਿਸਵੈ ਗੁਰ ਕਾ ਮਨ ਮਾਨੈ ਸੋ ਸੇਵ ਪਰਮੇਸ਼ਰ ਕੀ ਗਤ ਜਾਨੈ ਸੋ ਸਤਿਗੁਰ ਜੀ ਸਿਰ ਦੇ ਹਰਨਾਉ ਅਨਕ ਮਰ ਗੁਰਕੁੰਬਲ ਜਾਓ ਸਾਰਾ ਵਨਧਾਨ ਜੀ ਕਾ ਦਾਤਾ ਆਟ ਪਹਿਰ ਪਾਰ ਬ੍ਰਹਮ ਰੰਗ ਰਤਾ ਬ੍ਰਹਮ ਮੈਂ ਜਨ ਜਨਮ ਮੈਂ ਪਾਰ ਬ੍ਰਹਮ ਇੱਕ ਆਪ ਨਹੀਂ ਕੁਛ ਭਰਮ ਸਹਿ ਸੈਣ ਪਲਾਇਆ ਨ ਜਾਈਐ ਨਾਨਕ ਸੋ ਗੁਰ ਬੜਪਾਗੀ ਪਾਈ ਐ ਸਫਲ ਦਰਸ਼ਨ ਪੀਤ ਪੁਨੀਤ ਪਰਸਦ ਚਰਨ ਗਤ ਨਿਰਮਰੀਤ ਭੇਟ ਤੈ ਸੰਗਰਾਮ ਗੁਰੂ ਰਵੈ ਪਾਰ ਬ੍ਰਹਮ ਕੀ ਦਰਗੇ ਗਵੈ ਸੁਨ ਕਰ ਬਚਨ ਕਰਨੇ ਅਗਾਨੈ ਮਨ ਸੰਤੋਖ ਆਤਮ ਪਤੀ ਆਨੈ ਪੂਰਾ ਗੁਰ ਆਖੋ ਜਾਂ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖਿਓ ਸੰਤ ਗੁਣ ਬੇਅੰਤ ਕੀਮਤ ਨਹੀਂ ਪਾਏ ਨਾਨਕ ਜਿਸ ਭਾਵਿਤ ਸਲੈ ਮਲਾਏ ਜੀਵਾਏ ਕੁਸਤ ਅਨੇਕ ਸਤਿਪੁਰਖ ਪੂਰਨ ਬਿਬੇਕ ਕਾਮ ਬੋਲ ਨ ਪਹੁੰਚਿਤ ਪ੍ਰਾਣੀ ਅਗਾਮਿਆ ਗੋਚਰ ਪ੍ਰਭ ਨਿਰਬਾਨੀ ਨਿਰਹਾਰ ਨਿਰਵੈਰ ਸੁਖਦਾਈ ਦੰਗ ਕੀਂਦ ਕਿਨੇ ਨ ਪਾਈ ਅਨਕ ਭਗਤ ਬੰਧ ਨਿਤ ਕਰੇ ਚਰਨ ਕਮਲ ਹਿਰਦੇ ਸਿਮਰੇ ਸਤਿਮਰ ਹਾਰੀ ਸਤਿਗੁਰੇ ਆਪਣੇ ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ ਇਹ ਰਸ ਪਾਵੈ ਜਨ ਕੋਏ ਅੰਮ੍ਰਿਤ ਪੀਵੈ ਅੰਮ੍ਰਿਤ ਹੋਏ ਇਸ ਪੁਰਖਾ ਨਹੀਂ ਕਦੇ ਮਨਾਸੂ ਜਾਂ ਕਿ ਮਨ ਪ੍ਰਟੇ ਗੁਣਤਾਸੂ ਹੜ ਪੈਰ ਹਰ ਕਾ ਨਾਮ ਲੇ ਸੱਚ ਉਪਦੇਸ਼ ਸੇਵਕੋ ਦੇ ਓ ਮਾਇਆ ਕੇ ਸੰਗ ਨ ਲੀਪੂ ਮਨ ਮੇਰਾ ਕੇ ਆਰ ਰੇਕੂ ਅੰਧਕਾਰ ਦੀਪਕ ਪ੍ਰਗਾਸੇ ਨਾਨਕ ਭਰਮ ਓ ਦੁਖ ਤੈ ਤੇ ਨਾਸੈ ਤਵਤ ਮੈਂ ਠਾਂਡ ਵਿਰਤਾਈ ਅਨੰਦ ਭੈ ਦੁਖ ਨਾਠੇ ਭਾਈ ਜਨ ਮਰਨ ਕੇ ਮਿਟੇ ਦੇਸੇ ਸਾਧੁ ਕੇ ਪੂਰਨ ਉਪਦੇਸੇ ਪਉ ਚੁਕਾ ਨਿਰਪੋਏ ਬਸੇ ਸਗਲ ਵਿਆਦ ਮੰਤੇ ਖੈ ਨਸੇ ਇਸਕਾ ਸਾਧਨ ਕਿਰਪਾ ਤਹਾਰੀ ਸਾ ਸੰਗ ਜਪਨਾ ਮਰਾਰੀ ਦਿਨ ਬਾਜੂ ਕੇ ਪ੍ਰਮ ਗਮਨ ਸੋ ਨਾਨਕ ਹਾਰ ਹਾਰ ਜਸ ਸਰਵਨ ਨਿਰਗੁਣ ਆ ਸਰਗੁਣ ਪੀਓ ਹੀ ਕਲਾ ਧਾਰ ਜਨ ਸਗਲੀ ਮੋਹੀ ਆਪਣੇ ਚਰਤ ਪ੍ਰਾਇਆ ਮਨਾਏ ਆਪਣੀ ਕੀਮਤ ਆਪੇ ਪਾਏ ਅਰਬਿੰਦੂ ਜਾਂ ਨਾ ਹੀ ਕੋਏ ਸਰਮ ਨਿਰੰਤਰ ਇੱਕੋ ਸੋਏ ਓਤ ਪੋਤਰ ਵਿਆਰੂ ਰੰਗ ਭੈ ਪ੍ਰਗਾ ਸਾਧ ਕਹਿ ਸੰਗ ਰਚ ਰਚਨਾ ਆਪਣੀ ਕਲ ਧਾਰੀ ਅਨਕ ਬਾਰ ਨਾਨਕ ਬਲਹਾਰੀ ਸਲੋ ਸਾਥ ਨ ਚੱਲ ਬਿਨ ਭਜਨ ਵਿਖਿਆ ਸਗਲੀ ਸ਼ਾਰ ਹਰ ਹਰ ਨਾਮ ਕਮਾਵਨਾ ਨਾਨਕ ਇਹ ਧਨ ਸਾਰ ਅਸ਼ਟਪਦੀ ਸੰਤ ਜਨਾ ਮਿਲ ਕਰੋ ਵਿਚਾਰ ਇੱਕ ਸਿਮਰਨਾ ਮੇ ਅਧਾਰ ਅਵਰ ਉਪਾਸਾ ਮੀਤ ਮਸਾਰੋ ਚਰਨ ਕਮਲ ਰਿਦਮੈ ਉਰ ਧਾਰੋ ਕਰਨ ਕਾਰਨ ਸੁਪ੍ਰਭ ਸਮਰੱਥ ਦ੍ਰਿੜ ਕਰ ਗਾਹ ਹੋ ਨਾਮ ਹਰਵੱਥ ਏ ਧਨ ਸੰਚੁ ਭਗਵੰਤ ਸੰਜਨਾ ਕਰਨ ਬਲਮੰਤ ਏਕਾਸ ਰਾਖੋ ਮਨ ਮਾਹੇ ਸਰਵ ਰੋਗ ਨਾਨਕ ਮਿਟ ਜਾਏ ਸਤਨ ਕੋ ਚਾਰ ਕੁੰਟ ਉਡਤਾਵੈ ਸੋ ਤਨਾਰ ਸੇਵਾ ਤੇ ਪਾਵੈ ਜਿਸ ਕੋ ਨਿਤਮਾਸ਼ੇ ਮੀਤ ਸੋ ਸੋ ਸਾਧੂ ਸੰਗ ਪ੍ਰੀਤ ਜਿਸ ਸੋਭਾ ਕੋ ਕਰੀ ਭਲੀ ਕਰਨੀ ਸਾ ਸੋਭਾ ਭਜ ਕੀ ਸਰਣੀ ਅਨਕ ਭਾਵੀ ਰੋਗ ਨ ਜਾਏ ਰੋਗ ਮਿਟੇ ਹਰ ਵਖਤ ਲਾਏ ਸਰਮਦਾਨ ਮੈਂ ਹਰ ਨਾਮ ਨਧਾਨ ਜਪ ਨਾਨਕ ਦਰਗੇ ਪ੍ਰਵਾਨ ਮਨ ਪ੍ਰਬੋਧ ਵਰ ਕੇ ਨਾਇ ਦੈ ਦਿਸ ਧਾਵਤੇ ਆ ਬੈਠਾਏ ਤਾਕ ਬਿਘਨ ਲਾਗੇ ਕੋਏ ਜਾਂ ਕਿਰ ਨਿਮਸੇ ਹਰ ਸੋਈ ਕਲ ਦਾਤੀ ਡੰਡ ਹਰ ਨਾਮ ਸਿਮਰ ਸਿਮਰ ਸਦਾ ਸਿੰਘ ਪਾਉ ਪਵਨ ਸੇ ਪੂਰਨ ਹੋਇਆ ਮਗਨ ਪਾਇਆ ਤੁਮ ਪ੍ਰਗਾਸ ਹਿਤ ਕਰ ਜਾਏ ਮਸੇ ਅਬਨਾਸੀ ਕਉ ਨਾਨਕ ਕਾਟੀ ਜਾਂ ਫਾਸੀ ਤਦ ਵਿਚਾਰ ਕਹੇ ਜਨ ਸਾਚਾ ਜਨਮ ਮਰੇ ਸੋ ਕਾਚੂ ਕਾਚਾ ਆਵਾ ਗੌਨ ਮਿਟੇ ਪ੍ਰਭ ਸੇਵ ਆਪ ਤਿਆ ਸਰਨ ਗੁਰਦੇਵ ਨਿਵਰਤਨ ਜਨਮ ਕਾਵੇ ਉਧਾਰ ਹਰ ਸਿਮਰ ਪ੍ਰਾਣ ਆਧਾਰ ਅਨਕੀ ਪਾਵਨ ਛੂਟਣ ਹਾਰੇ ਸਿਮਰਤ ਸਾਸਤ ਵੇਦ ਵਿਚਾਰੇ ਹਰ ਕੀ ਭਗਤ ਕਰੋ ਮਨ ਮੀ ਹਰ ਕੀ ਭਗਤ ਕਰੋ ਮਨ ਲਾਏ ਮਨ ਬਾਂਸ਼ਿਤ ਨਾਨਕ ਫਲ ਪਾਏ ਸੰਗ ਨ ਚਾਲ ਤੀਰੇ ਧਨ ਤੂੰ ਕਿਆ ਲੁਪਟਾਵੇ ਮੂਰਖ ਮਨਾ ਸੋ ਤਮੀਦ ਗੁਟਾਂਬੇ ਹਰ ਮਨ ਤਾਇਨ ਤੇ ਕਹੋ ਤੁਮ ਕਵਨ ਸਨਾਥਾ ਰਾਜ ਰੰਗ ਮਾਇਆ ਵਿਸਤਾਰੂ ਇੰਤੇ ਕਹੋ ਕਵਨ ਛੁਟਕਾਰ ਆਸਸਤੀ ਰਾਤੇ ਸਵਾਰੀ ਜੂਠਾ ਡਾਮ ਝੂਠ ਪਸਾਰੀ ਜਿੰਦੀ ਅਤ ਸਬੂਝੇ ਨਾ ਬੇਗਾਨਾ ਨਾ ਬਸਾਰ ਨਾਨ ਪਛਤਾਨਾ ਗੁਰ ਕੀ ਮਾਤ ਤੂੰ ਲੈ ਆਨੈ ਭਗਤ ਬਿਨਾ ਬਡੂ ਬਿਸਿਆਨੇ ਹਰ ਕੀ ਭਗਤ ਕਰੋ ਮਨਮੀਤ ਨਿਰਮਲੋਏ ਤੁਮਾਰੋ ਚੀਤ ਚਰਨ ਕਮਲ ਰਾਖੋ ਮਨ ਮਾਹੇ ਜਨਮ ਜਨਮ ਕੇ ਕੇਲ ਬਿਖ ਜਾਹੇ ਆਪ ਜਪੋ ਅਵਰ ਅਨੰਦ ਪਾਵੋ ਸੁੰਦ ਕੈਦ ਰੈਦ ਗੰਦ ਪਾਵੋ ਸਾਰ ਪੂ ਸਤਰ ਕੋ ਨਾਮ ਸਹਿ ਸੁਭਾਏ ਨਾਨਕ ਗੁਣ ਗਾਓ
गुण गावत तेरे उतर सुमैल, बिन सजाए हाँ मैं बिकु फैल। होए अचिंत बसै सुख नाल, सास ग्रास हर नाम समाल। छाड़ सियाण सगली माना, सासा पूज पावे सैतना, हर पूंजी संज करो बिहार। इहां सुख दरगह जयकार, सरमंत्री को दे कौ नानक जाके मस्तक लेख। एको जापी को सलाहे, एक सिमरी को मन आहे, एक सके गुण गाओ नंत, मंत्र जापी को भगवंत। एको एक कार एक हर आप, पूर्ण पूर है प्रभ्याप। अनेक विस्तार एक ते पै करान प्राश्न गाये, मंत्र अंतरिक प्ररत। गुर पर नानक इक जाता सलोक, फिरत फिरत प्रवे आया परया तौ शरनाए। नानक की प्रभ बेनती अपनी भगति लाए। अष्टपदी जाचको जन जाति प्रदानो, कर कृपा देव हर नाम। साजना की मांगो तूर, पार ब्रह्म मेरी श्रद्धा पूर। सदा सदा प्रभ की गुण गावो, सा सा प्रभ तुम्हें त्यावो। चरण कम से लागे प्रीत, भगत करो प्रभु की नित नीत। एक कोटि को आधार, नानक मांगे ना प्रसार। प्राव के दृष्ट मास कोय, रस पाव मिरला कोय। जिन चाक्य से जान त्रिपताने, पूर्ण पुरख नहीं डुलाने। सो पर परे प्रेम रास रंग, उपज चाव साध काय संग। परे शरणान सब त्याग, अंतर प्रगा सांद लिव लाग। मृपाग जप्या प्रसोय, नानक नावृत सुखोय। सेव की मन सब पूरी पई, सतगुरु तेरे मन मत लई। जन को प्रभ होयो दयाल, सेव की नु सदा निहाल। बंधन काट मुगजन पया, जन्म मरण दुख प्रम गया। ऐश पुण्य श्रद्धा सपूरी, राव रया सा संग जूरी। इसका साथ लिया मलाए, नानक भव की नाम समाए। सुख बिसर जे काल न पाने, सुख बिसर जे किया जाने। सो क्यों बिसर जिन सब कुछ दिया, सुख बिसर जे जीव जिया। सुख बिसर जे अग्न में राखे, गुर प्रसाद को मिरला लख। सो क्यों बिसर जे बिकते काड, जन्म जन्म का टूटा गांड। गुर पूरे ताते ही बुझाया, पर अपन नानक जनते आया। साजन संत करो एकाम, त्या जपो हर नाम। सिमर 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 सुख पावो, आम जपो वरा नाम जपावो। भगत पाए तरिय संसार, बिन भगति तन हो शिशार। सर्व कल्याण सुख निदना, बूढ़ जात पाए विश्राम। सकल दुख उतना सु, नानक नाज पो गुणता सु। पजी प्रीत प्रेम रचाओ, मंत्र यंत्र सुहाओ। नेत्र पेग दर्श कोये, मन विश सा चरण तोये। भजन के मंत्र रंग, बिरला को पावे सांग। एक बस्ती जे करमाया, गुर प्रसाद नाम जपलाया। ता की पमक न जाए, नानक रह सर्व समाए। प्रभ ज्ञान दीन दयाल, भगतोष सदा कृपाल। अनाथ नाथ गोबिंद गोपाल, सर्व कटा कर्त कृतपाल। आदि पुरकार करतार, भगजना के प्राण धार। जो जो जपे सोए पनीत, भगत पाए लावे मनहित। हाँ निर्गुण यार ना निर्गुण यार नीचे जान, नान तुमरी शरण पुरख भगवान। सर्व वैकुंठ मुक्त मोग पाए, निम करके गुण गाय। अनक राज भोग बढ़ियाई, हर के नाम की कथा मन पाई। बापूजन का परु संगीत, रसना जपती अरणीत। बलिज करुणी शोभा तनवंत, हृदय बसे पूर्ण गुरुमंत। सासा प्रदियो नवास, सर्ब सुख नानक परगास। सलो सरगुण निर्गुण निरंकार, सुन समाधि आप। आपन किया नानका, आपे ही फिर जापे। अष्टपदी जाबे आकार उकाशना दृष्टिता, पाप तब कहते होता। जब तारी अपन सुन समाद, तब बैर बरो के संकमात। जाओ इसका वर्ण चिह न जावत, तारक सोग कुख से व्याप्त। जय अपन आपा पार ब्रह्म, तब हो गांक शोल भरम। आपन खेला वर्तीजा, नानक करने हरण दूजा। जहो प्रभ केवल धनी, ताब बांध मुक्त कक्ष को गनी। जावे के हर गुण पार, ताब नरक स्वर्ग कहो कौन अवतार। जब नरगुण पर सह सभाय, तेव सजा ताब शिव सकत कहो बिठाए। जावे आपे आव अपन जो तरे, तब कम नि डर कमन कत डरे। अपन चल दाव करने हार, नानक ठाकुर अगम्य पार।
अबनासी सुखी अपन आसन तन मरण कहो कहाँ बनासन जब पूर्ण करता प्रसोए तब जम कितरास कहो किशोय जब अवगत अगोचर प्रवेखा तब चित्र गोत किश पूछ लेखा जब नाथ निरंजन अगोचर अगाधे तब कान छोटे कान बंधन बाधे अपन आप आपी चरजा नानक अपन रूप आप ही उपरज जा निर्मल पुरख पुरख पत होता तै बिन मैल कहो क्या तोता जा निरंजन निरंकार निर्वाण तै कौन कुमान कौन अभिमान जा स्वरूप केवल जगदीश तै शाल शिदर लगत कव कीस जा जो सुरुपी जो संग समावै जग से भूख कौन तृप्तावै करण करावन करण यार नानक करते का न समार जा अपने शुभ अपने संग मनाई तब कौन माय बा मित सुत बाई जय सर्व कला आपे प्रवीन तेद तेब का कोचीन जब अपन आप आप उतारे तो सगन आप सगन का विचारे जय अपन ऊचे अपने आप नेरा त कौन ठाकर कन कही चेरा बिस्मन बिस्मर बिस्मादु नानक अपनी गत जन वातु जय छल अशेद पीस माया सिमत माया आस को पिया देस ते गुण का नाय प्रवेश जय का एक एक भगवंत तै कौन अचिंत उछलाग चिंता जय अपन आप पतियारा त कौन कथा कौन सुनने हारा बव्य तू ते ऊचा नानक उसको आपे पहुंचा जा प्रचो प्रपंच कारु ते गुण मैं किन विस्तार पाप पुन तै भई कहावत को नरक को सुर्ग वंशावत अल जाल माया जंजाल हम मोह परम पैपार दुख सुख मान अपमान अनक प्रकार की अमख्यान अपन खेलाव कर देखा है खेल संकोचित नानक एक जावगत भगत आप जा पसरे पसार संत प्रताप दोह पा का पे तहनी उनकी शोभा उनहु बनी आपे कौतक करे आनंद चोज आपे रस भोगन अरजोग जिस पाव से अपन ना लावै जिस पाव खेल खिलावै बेसमार अथाह अगन ते अतुल ज्यो बुलावो त्यो नानक दास बोलै सलो जी जंत के ठाकुर आपे वर्तन हार नानक इको पसरिया दूजा कह दृष्टार अष्टपदी आप कथ आप सुन नारू अपी का विस्तार जंत सुभाव सृष्टि पाए अपने पाने लय समाए तुम ते भिन्न किशोए अपन सुसव जगत परोए जाको प्रभु जीव बजाए सतनाम सोजन पाए सो समदर सिद्ध का बेता नानक सगल सृष्ट का जेता धी यंत्र सब ताके आत दीन दयाल नाथ को नाथ सराके कोई न मारे सो मुआज समन मुसारे तिस ताजे अवर कहाँ को जाए सब शरीर निरंजन राये जी के युगत जाके सवाद अंतर बार जानो साथ गुण ध्यान बेंत पार नारक दास सदा बलहार पूर्ण पूरा है दयाल सब पर होत कृपाल अपने कर्तव्य जाने आप अंतर जामी रहे व्याप अमृत पाल जीन बपात जो जो रचे सुत सित्यात जिस पाव तिस लय मलाये भक्त करे हर की गुण गाये मन अंतर विश्वास कर मानिया करण हार नानक इक जानिया जन लगारी के नाथन बिरथि जाए सेवा कौ सेवा मन आयु कंबूज परम पाई स्ते उपर नई विचार जाके मन वसे निरंकार बंधन तोर भय निर्वैर अंदर पूजे गुर के पैर ए लोक सुखी है पर लोक सुहेले नानक हर प्रभ आपे मेले साध संग मिल करो आनंद गंगा पर परमानंद राम नाम दत्त करो विचार दुर्लभ देखा करो दारू अमृत बचन के गुण गाओ प्राण तरण का स्वाओ आठ पहर प्रपिखो नेरा मिटिया ज्ञान बिनसी अंधेरा सुन पदे सिर बसावो मन से नानक फल पावो अलत पलत दोले सवार राम नाम अंतर हार पूरे गुर गे पूरे देखिया जिस मन बसे ते साज परीखिया मन तन नाम जपोले बिलाए दू दर्द मन ते पाव जाए सच व्यापार करो व्यापारी दरगे ने बैखे तुम्हारी एका टेक रखो मन माहे नानक बोरन आवै जाए तिस्ते दूर कहाँ को जाए उपरे रखन हारती आए निर भाओ जपै सगल भाओ मिटै प्रभु कृपा ते प्राणी छुटै जिस प्रभु राखे तिस नाय दूख नाम जगत मनो सुख चिंता जाय मिटे हंकार ते जन को कोई न पहुँचन हार
ਸੇਰੂ ਪਰ ਡਾਂਡਾ ਗੁਰਸੂਰਾ, ਨਾਨਕ ਤਾਂ ਕੇ ਕਾਰਜ ਪੂਰਾ, ਮਤ ਪੂਰੀ ਅੰਬਰ ਜਾਂ ਕੇ ਦ੍ਰਿਸ਼ਟ, ਦਰਸ਼ਨ ਪੇਖਤ ਉਦਰਤ ਸ੍ਰਿਸ਼ਟ, ਚਰਨ ਕਮਲ ਜਾਂ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਾਰੂਪ, ਧਨ ਸੇਵਾ ਸੇਵ ਪ੍ਰਵਾਨ ਇੰਤਰ ਜਾਂ ਪੁਰਖ ਪ੍ਰਧਾਨ, ਜਿਸ ਮਨ ਬਸੇ ਸਹੋਤ ਨਿਹਾਲ, ਤਾਕੈ ਨਿਕਟ ਨ ਆਵਤ ਕਾਲ, ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ ਨਾਨਕ ਹਰ ਧਿਆਇਆ। ਸਲੋਕ ਗਿਆਨ ਅੰਜਨ ਗੁਰ ਦਿਆ, ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਅਸ਼ਟਪਦੀ ਸੰਤ ਸੰਗ ਅੰਦਰ ਪ੍ਰਭ ਡਿਠਾ, ਨਾ ਪ੍ਰਭੂ ਕਾ ਲਾਗਾ ਮੀਠਾ, ਸਗਲ ਸਮਗਰੀ ਇਕ ਸਕਟ ਮਾਹੇ, ਅਨਕ ਰੰਗ ਨਾਮ ਦ੍ਰਿਸ਼ਟਾਇ, ਨਾਉ ਨਿਦ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਸ ਕਾ ਬਿਸਰਾਮ, ਸੋ ਸਮਾਧ ਅੰਤ ਨਾਦ, ਕਹਿ ਨਾ ਜਾਇ ਚਰਜ ਬਿਸਮਾਦ, ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਿਨ ਸੋਜੀ ਪਾਏ, ਸੁਵੰਤਰ ਸੁਬਾਰ ਆਨੰਦ, ਘਟ ਘਟ ਬਿਆ ਪੁਰੈ ਭਗਵੰਤ, ਤਰੁਣ ਮੈਂ ਆਕਾਸ਼ ਪਿਆਲ, ਸਰਵ ਲੋਕ ਪੂਰਨ ਪ੍ਰਿਤਪਾਲ, ਬਨਤਿਨ ਪ੍ਰਭਤੈ ਪਾਰ ਬ੍ਰਹਮ, ਜਸੀ ਅਗਿਆ ਦਸਾ ਕਰਮ, ਬਣ ਪੁਣੀ ਮੈਂ ਸੰਤਰਮਾ, ਚਾਰ ਕੂੰਟ ਦੈ ਦਿਸ ਸਮਾਇ, ਤਿਸ ਤੇ ਭਿੰਨ ਨਹੀਂ ਕੋਟਾਓ, ਗੁਰਪ੍ਰਸਾਦ ਨਾਨਕ ਸੁਪਾਓ, ਬੇਦ ਪ੍ਰਾਣ ਸਿਮਰਤ ਮੈਂ ਦੇਖੋ, ਸਸੀ ਅਰ ਸੂਰ ਨਖਤਰ ਮੈਕ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪੇ ਡੋਲ ਕਮੂੰ ਡੋਲੇ, ਸਰਵ ਕਲਾ ਕਰਕੇ ਲਖੇਲ, ਮੂਲ ਪਾਈ ਹੈ ਗੁਣ ਅਮੋਲ, ਸਰਵ ਜੋਤ ਮੈਂ ਜਾ ਕੀ ਜੋਤ, ਤਾਰਾਯੋ ਸਵਾਮੀ ਉਤਪੋਤ, ਗੁਰਪ੍ਰਸਾਦ ਪ੍ਰਭ ਕਾ ਨਾਸ, ਨਾਨਾ ਤਿਨ ਮੈਂ ਉਪਸਾਸ, ਸੰਜਨਾ ਕਾ ਪੇਖਣ ਸਾ ਬ੍ਰਹਮ, ਸੰਜਨਾ ਕੇ ਹਿਰਦੇ ਸਭ ਧਰਮ, ਸੰਜਨਾ ਸੁਨੇ ਸੋ ਬਚਨ, ਸਰਵ ਵਿਆਪੀ ਰਾਮ ਸੰਗ ਰਚਨ, ਉਜਨ ਜਤਨ ਕੀ ਰਾਇਤ, ਸਤ ਬਜਨ ਸਭ ਸਭ ਕਾਇਤ, ਜੋ ਜੋ ਹੋਏ ਸਭ ਸੁਖਮਾਨ, ਕਰਨ ਕਰਾਵਣ ਹਰ ਪ੍ਰਭ ਜਾਨੈ, ਅੰਤਰ ਬਸੇ ਬਾਰ ਵੀ ਉਹੀ, ਨਾਨਕ ਦਰਸ਼ਨ ਦੇ ਸਭ ਮੋਹੀ, ਆਪ ਸਤ ਕੀ ਸਭ ਸਤ, ਤਿਸ ਪ੍ਰਾਪਤ ਸਗਲੀ ਉਤਪਤ, ਤਿਸ ਪਾਵੇ ਤਾਂ ਕਰੇ ਵਿਸਤਾਰ, ਤਿਸ ਪਾਵੇ ਤਾਂ ਏਕ ਓਂਕਾਰ, ਨਾਨਕ ਕਲਾ ਲਖੀ ਨਾ ਜਾਏ, ਜਿਸ ਪਾਵਨ ਸਲਾਹ ਮਲਾਏ, ਕਮਨ ਨਿਕਟ ਕਮਨ ਕਹੀਏ ਦੂਰ, ਆਪੇ ਆਪ ਆਪ ਭਾਰ ਪੂਰ ਅੰਤਰਗਤ, ਜਿਸ ਆਪ ਜਨਾਏ, ਨਾਨਕ ਤੇ ਜਨ ਆਪ ਬੁਝਾਏ, ਸਰ ਭੂਤ ਅਵਰਤਾਰਾ, ਸਰਵ ਨਾਇਣ ਆਪ ਇਖਨਹਾਰਾ, ਸਗਲ ਸਮੱਗਰੀ ਜਾਂ ਕਤਾਨਾ, ਆਪਣੇ ਜਾ ਸਾਵੀ ਸੋਨਾ, ਅਮਨ ਜਾਨ ਖੇਲ ਬਨਾਇਆ, ਗਿਆ ਕਾਰਿ ਕਿਨੀ ਮਾਇਆ, ਸਭ ਕਹਿ ਮੰਦ ਲਿਵ ਤੁਰ ਹੈ, ਜੋ ਕੁਛ ਕਹਿਣਾ ਸੋ ਆਪੇ ਕਹਿ, ਆਗਿਆ ਆਵੇ ਆਗਿਆ ਜਾਏ, ਨਾਨਕ ਜਾਂ ਭਾਵੇ ਤਾਂ ਲੈ ਸਮਾਏ, ਇਸ ਤੇ ਉਹ ਸੁਨਾਈ ਬੋਰਾ, ਉਰੇ ਕਹੋ ਕਿਨੇ ਕਸ਼ ਕਰ, ਭਲਾ ਕਰਤੂ ਤਦ ਨਿੱਕੀ, ਆਪੇ ਜਾਣੇ ਆਪਣੇ ਜੀ ਕੀ, ਆਪ ਸਹਿਧਾਰੀ ਸਭ ਸਾਚ, ਉਤ ਪੁਤ ਆਪਣ ਸੰਗਰਾਚ, ਤਾਂ ਕਿ ਗਤ ਮੈਂ ਕਹੀ ਨਾ ਜਾਏ, ਦੂਸਰੋ ਤਾਂ ਸੂਜੀ ਪਾਏ, ਤਿਸ ਕਾ ਕੀ ਹੈ ਸਭ ਪ੍ਰਵਾਨ, ਗੁਰਪ੍ਰਸਾਦ ਨਾਨਕੇ ਜਾਨ, ਜੋ ਜਾਣੇ ਤੇ ਸਦਾ ਸੁਖ ਹੋਇਆ, ਮਲਾਇ ਲਾਇ ਪ੍ਰਸੋਏ, ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਧਨ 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 ਜਨ ਆਇਆ, ਜਿਸ ਪਰ ਸਾ ਸਭ ਜਗਤ ਉਤਰਾਇਆ, ਜਨ ਆਵਨ ਕਾ ਇਹ ਸੁਵ, ਜਨ ਕਾ ਸੰਗ ਚਿਤ ਆਵੈ ਨਾ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਦਿਸ ਜਾਨ ਕਉ ਸਦਾ ਨਮਸਕਾਰ। ਸਲੋ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਅਸ਼ਟਪਦੀ ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਸਾ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ, ਆਸ ਅਨਿਤ ਤਿਆਗੋ ਤਰੰਗ, ਸੰਜਨਾ ਕੀ ਧੂਰ ਮਨ ਮੰਗ, ਆਪ ਛੋੜ ਬੇਨਤੀ ਕਰਹੋ, ਸਾਧ ਸੰਗ ਅਗਨ ਸਾਗਰ ਤਰਹੋ, ਹਰ ਧਨ ਕੇ ਪਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ, ਖੇਮ ਕੁਸਲ ਸਹਿਜ ਆਨੰਦ, ਸਾ ਸਮ ਭਜ ਪਰਮਾਨੰਦ, ਨਰਕ ਨਿਵਾਰੇ ਉਧਾਰੋ ਜੀਓ, ਗੁਰੂ ਗੋਬਿੰਦ ਅੰਮ੍ਰਿਤ ਰਚ ਪੀਓ, ਚਿਤ ਚਿਤ ਵਾਓ ਨਾਰਾਇਣ, ਏਕ ਏਕ ਰੂਪ ਜਾਂ ਕੇ ਰੰਗ ਅਨੇਕ,
ਗੋਪਾਲ ਦਮੋਦਰ ਦੀਨ ਦਿਆਲ ਦੁਪੰਜਨ ਪੂਰਨ ਕਿਰਪਾਲ ਸਿਮਰ ਸਿਮਰ ਨਾਮ ਬਾਰੰ ਬਾਰ ਨਾਨਕ ਜੀ ਕਾ ਆਧਾਰ ਉਤਮ ਸਲੋ ਸਾਧਕੇ ਬਚਨ ਮਲੀਕ ਲਾਲ ਈ ਰਤਨ ਸੁੰਦ ਕਮਾਵ ਦਿਓ ਦਾਰ ਅਵਤਰੇ ਲੋਕੇ ਨਿਸਤਾਰ ਸਫਲ ਜੀਵਨ ਸਫਲਤਾ ਕਾ ਸੰਗ ਜਾਂਕਿ ਮਨ ਲਾਗਾ ਹਾਰੰਗ ਜੈ ਜੈ ਸ਼ਬਦ ਅਨਾਹਦ ਵਾਜੇ ਸੁਨ ਸੁਨਾਦ ਕਰੇ ਪ੍ਰਭ ਗਾਜੇ ਪ੍ਰਗਟੇ ਗੋਪਾਲ ਮਹਾਤ ਕੈ ਮਾਥੇ ਨਾਨਕ ਉਦਰੇ ਤਿਨਕੇ ਸਾਥੇ ਸਰਣ ਯੋਗ ਸੁ ਸਰਣੀ ਆਏ ਕਰ ਕਿਰਪਾ ਪ੍ਰਭ ਮਲਾਏ ਮਿਟ ਗਏ ਬੈਰ ਪੈ ਸਵਰੇਨ ਅੰਮ੍ਰਿਤ ਨਾਮ ਸਤਸੰਗ ਲੈਨ ਸੋ ਪ੍ਰਸੰਨ ਭੈ ਗੁਰਦੇਵ ਪੂਰਨ ਹੋਏ ਸੇਵ ਕੀ ਸੇਵ ਆਲ ਜਨ ਕਰਤੇ ਰਹਤੇ ਰਾਮ ਨਾਮ ਸੁਨਸਨਾ ਕਹਤੇ ਕਰ ਪ੍ਰਸਾਦ ਦੈ ਪ੍ਰਤਾਰੀ ਨਾਨਕ ਨੇ ਬਿਖੇ ਬਿਮਾਰੀ ਪ੍ਰਭ ਕੀ ਉਸਤ ਕਰੋ ਸੰਤ ਮੀਤ ਸਭ ਤਾਨ ਏਕਾ ਗੁਰਚੀਤ ਸੁਖ ਮਨੇ ਸਹਿਜ ਗੋਬਿੰਦ ਗੁਰਨਾਮ ਜਿਸ ਮਨ ਵਸੇ ਸੋ ਤਨ ਧਾਰ ਸਰਵੇਸ਼ਾ ਤਾਂ ਕੀ ਪੂਰਨ ਹੋਏ ਪ੍ਰਧਾਨ ਪੁਰਖ ਪ੍ਰਗਟ ਸਭ ਲੋਏ ਸਭ ਦੇ ਊਚ ਪਾਏ ਸਥਾਨ ਬਰਨ ਹੋਏ ਅਮਨ ਜਾਨ ਹਰ ਤਨ ਖਾਟ ਚਲੇ ਜਨ ਸੋਏ ਨਾਨ ਜਿਸੇ ਪ੍ਰਾਪਤ ਹੋਏ ਖੇਮ ਸ਼ਾਂਤ ਰਿੰਦ ਨਵ ਨਿਧ ਬੁੱਧ ਗਿਆਨ ਸਰਬ ਤੈ ਸਿੱਧ ਵਿਦਿਆ ਤਪ ਜੋਗ ਪ੍ਰਭ ਧਿਆਨ ਗਿਆਨ ਸ੍ਰਿਸ਼ਟ ਊਤਮ ਇਸ਼ਨਾਨ ਚਾਰ ਪਦਾਰਥ ਕਮਲ ਪ੍ਰਗਾਸ ਸਭ ਕੈ ਮਦ ਸਗਲ ਧੀ ਉਦਾਸ ਸੁੰਦਰ ਚਤੁਰ ਧਤ ਕਾ ਬਿਤ ਸਮਦਰਸੀ ਏਕ ਦ੍ਰਿਸ਼ਟਿਤ ਫਲ ਤਿਸ ਜਨ ਕੈ ਮੁਖ ਬਣੇ ਗੁਰ ਨਾਨਕ ਨਾਮ ਬਚਨ ਮਨ ਸੁਣੇ ਇਹੋ ਨਿਧਾਨ ਜਪੈ ਮਨ ਕੋਈ ਇਹੋ ਨਿਧਾਨ ਜਪੈ ਮਨ ਕੋਈ ਸਭ ਜੋਗ ਬਾਕੀ ਗਤ ਹੋਏ ਸਭ ਜੋਗ ਬਾਕੀ ਗਤ ਹੋਏ ਗੁਣ ਗੋਬਿੰਦ ਨਾਮ ਬਚਨ ਬਾਣੀ ਗੁਣ ਗੋਬਿੰਦ ਨਾਮ ਬਚਨ ਬਾਣੀ ਵਿਮਰਤ ਸਾਥ ਵੇਦ ਵਾਣੀ ਵਿਮਰਤ ਸਾਥ ਵੇਦ ਵਾਣੀ ਸਕਲ ਮਤਾਤ ਕੇਵਲ ਹਰ ਨਾਮ ਸਕਲ ਮਤਾਤ ਕੇਵਲ ਹਰ ਨਾਮ ਹਿੰਦ ਭਗਤ ਕਵਨ ਮਿਤਰਾ ਗੋਵਿੰਦ ਭਗਤ ਕਵਨ ਮਿਤਰਾ ਮੋਟਿਆ ਪਰਾਦ ਸਾਧ ਸੰਗ ਮੇਟ ਮੋਟਿਆ ਪਰਾਦ ਸਾਧ ਸੰਗ ਮੇਟ ਸੰਤ ਕਿਰਪਾ ਤੇ ਜਮ ਤੇ ਛੁਟਾ ਸੰਤ ਕਿਰਪਾ ਤੇ ਜਮ ਤੇ ਛੁਟਾ ਜਾਤ ਮਸਤਕ ਤਰ ਪ੍ਰਭ ਪਾਏ ਜਾਤ ਮਸਤਕ ਤਰ ਪ੍ਰਭ ਪਾਏ ਸਾਜ ਚਰਨ ਨਾਨਕ ਤੇ ਆਏ ਸਾਜ ਚਰਨ ਨਾਨਕ ਤੇ ਆਏ ਜਿਸ ਮਨ ਬਸ ਸੁਣ ਲੈ ਪ੍ਰੀਤ ਜਿਸ ਮਨ ਬਸ ਸੁਣ ਲੈ ਪ੍ਰੀਤ ਜਨ ਆਰ ਪ੍ਰਭ ਗੀਤ ਇਸ ਜਨ ਆਰ ਪ੍ਰਭ ਗੀਤ ਜਨਮ ਮਰਨ ਤਪ ਦੁਖ ਨਿਵਾਰ ਜਨਮ ਮਰਨ ਤਪ ਦੁਖ ਨਿਵਾਰ ਲਵ ਦੇ ਤਤਕਾਲ ਉਦਾਰ ਲਵ ਦੇ ਤਤਕਾਲ ਉਦਾਰ ਨਿਰਮਲ ਸ਼ੁਭ
अमृत ताकी बानी निर्मल शुभ अमृत ताकी बानी एक नाम मनवाए समान एक नाम मनवाए समान दुख रोग दिन से पारम दुख रोग दिन से पारम राग नाम निर्मलता के कारम राग नाम निर्मलता के कारम सबते उजता किशोभा मानी सबते उजता किशोभा मानी नानक गुण नाम सुख मानी नानक गुण नाम सुख मानी सबते उजता किशोभा मानी सबते उजता किशोभा मानी नानक गुण नाम सुख मानी नानक गुण नाम सुख मानी सबते उचता की शोभा बनी नानक ए गुण नाम सुख मनी वाहे गुरु जी का खालसा वाहे गुरु जी की फतेह।